राग गौड़ी पूर्वी महला पंजवा। एको सतगुर प्रसाद किन बेद मिले गोसाई मेरे राम राय। किन बेद मिले गोसाई मेरे राम राय। ਗੁਰੂ ਨਾਨਕ ਸਾਹਿਬ ਦੇ ਘਰ ਦੀ ਬਾਣੀ ਦਾ ਕੋਈ ਸ਼ਬਦ ਲੈ ਲਈਏ, ਉਸ ਦੇ ਅੰਦਰ ਪੂਰਨ ਸੰਤਮਤ ਹੈ, ਮੁਕੰਮਲ ਸੰਤਮਤ ਹੈ। ਔਰ ਖ਼ਾਸ ਕਰ ਪੰਜਵੀਂ ਪਾਤਸ਼ਾਹੀ ਨੇ ਤਾਂ ਗੁਰੂ ਨਾਨਕ ਸਾਹਿਬ ਦੇ ਘਰ ਦੇ ਉਪਦੇਸ਼ ਨੂੰ ਹਰ ਪਹਿਲੂ ਤੋਂ ਬੜਾ ਸਿਸਟੇਮੈਟਿਕਲੀ ਆਸਾਨ ਜ਼ਬਾਨ ਦੇ ਅੰਦਰ ਖੋਲ ਕੇ ਬਿਆਨ ਕੀਤਾ ਹੈ। ਇਹ ਪੰਜਵੀਂ ਪਾਤਸ਼ਾਹੀ ਦੀ ਬਾਣੀ ਹੈ। ਆਪ ਨੇ ਗੁਰੂ ਨਾਨਕ ਸਾਹਿਬ ਦੇ ਉਪਦੇਸ਼ ਦੇ ਮੁਤਲਕ ਬੜੀ ਅੱਛੀ ਤਰ੍ਹਾਂ ਹਰ ਪਹਿਲੂ ਤੋਂ ਆਪ ਖੋਲ ਕੇ ਸਮਝਾ ਰਹੇ ਹਨ। ਤੀਸਰੀ ਪਾਤਸ਼ਾਹੀ ਨੇ ਕਿਹਾ ਸੀ, ਪੂਜਾ ਕਰੇ ਸਭ ਲੋਕ ਸੰਤੋ। ਸਭ ਦੁਨੀਆ ਦੇ ਜੀਵ ਆਪੋ ਆਪਣੀ ਅਕਲ ਦੇ ਮੁਤਾਬਕ ਮਾਲਕ ਦੀ ਭਗਤੀ, ਮਾਲਕ ਦੀ ਖੋਜ, ਮਾਲਕ ਦੀ ਜੁਸਤਜੂ ਵਿੱਚ ਲੱਗੇ ਹੋਏ ਹਨ। ਕਿਉਂਕਿ ਕੁਦਰਤੀ ਖਿੱਚ ਹੈ ਹਰ ਇੱਕ ਦੇ ਅੰਦਰ। ਹਰ ਇੱਕ ਦੇ ਅੰਦਰ ਆਤਮਾ ਹੈ ਜਿਹੜੀ ਕਿ ਉਸ ਪਰਮਾਤਮਾ ਦੀ ਅੰਸ਼ ਹੈ। ਔਰ ਇਸ ਵਾਸਤੇ ਕੁਦਰਤੀ ਹੈ ਕਿ ਆਤਮਾ ਆਪਣੇ ਅਸਲ ਦੇ ਮਿਲਣ ਦੇ ਵਾਸਤੇ ਜ਼ੋਰ ਲਗਾਉਂਦੀ ਹੈ। ਉਸ ਦੇ ਤਾਬੇ ਹੋ ਕੇ ਹਰ ਇੱਕ ਦੀ ਇਨਕਲੀਨੇਸ਼ਨ, ਹਰ ਇੱਕ ਦੀ ਜਿਹੜੀ ਖੋਜ ਹੈ, ਹਰ ਇੱਕ ਦੀ ਤਵੱਜਾ ਉਸ ਪਰਮਾਤਮਾ ਦੀ ਤਰਫ ਹੈ। ਔਰ ਆਪੋ ਆਪਣੀ ਅਕਲ ਦੇ ਮੁਤਾਬਕ ਹਜ਼ਾਰਾਂ ਹੀ ਜੁਗਤੀਆਂ ਔਰ ਤਰੀਕਿਆਂ ਦੇ ਨਾਲ ਲੋਕ ਪਰਮਾਤਮਾ ਦੀ ਖੋਜ ਵਿੱਚ ਲੱਗੇ ਹੋਏ ਹਨ। ਲੋਕ ਪਰਮਾਤਮਾ ਦੀ ਭਗਤੀ, ਪਰਮਾਤਮਾ ਦੀ ਪੂਜਾ ਵਿੱਚ ਲੱਗੇ ਹੋਏ ਹਨ। ਲੇਕਿਨ ਗੁਰੂ ਨਾਨਕ ਸਾਹਿਬ ਕਹਿੰਦੇ ਹਨ, ਭਗਤੀ ਤਾਂ ਲੋਕ ਜ਼ਰੂਰ ਮਾਲਕ ਦੀ ਕਰਦੇ ਹਨ, ਲੇਕਿਨ ਲੋਕ ਮਨ ਦੇ ਮਗਰ ਲੱਗ ਕੇ ਮਾਲਕ ਦੀ ਭਗਤੀ ਕਰਦੇ ਹਨ। ਇਸ ਵਾਸਤੇ ਇਹ ਪੂਜਾ ਥਾਏ ਨਾ ਪਾਈ। ਇਹ ਜਿਹੜੇ ਲੋਕ ਮਨ ਦੇ ਮਗਰ ਲੱਗ ਕੇ ਮਾਲਕ ਦੀ ਭਗਤੀ ਕਰਦੇ ਹਨ, ਇਹ ਭਗਤੀ ਕਦੇ ਵੀ ਉਹਨਾਂ ਨੂੰ ਉਹਨਾਂ ਦੇ ਅਸਲੀ ਟਿਕਾਣੇ 'ਤੇ ਨਹੀਂ ਪਹੁੰਚਾ ਸਕਦੀ। ਸਾਡਾ ਕਿਹੜਾ ਟਿਕਾਣਾ ਹੈ? ਸੱਚਖੰਡ ਹੈ, ਜਿੱਥੇ ਪਰਮਾਤਮਾ ਰਹਿੰਦਾ ਹੈ, ਪਰਮੇਸ਼ਵਰ ਰਹਿੰਦਾ ਹੈ। ਸੋ ਇਹ ਜਿਹੜਾ ਮਨ ਹੈ ਸਾਨੂੰ ਅਸਲੀ ਰਸਤੇ 'ਤੇ ਕਦੇ ਚੱਲਣ ਹੀ ਨਹੀਂ ਦਿੰਦਾ। ਇਸੇ ਵਾਸਤੇ ਗੁਰੂ ਸਾਹਿਬ ਨੇ ਕਿਹਾ ਸੀ, ਗੁਰੂ ਸਾਹਿਬ ਕਹਿੰਦੇ ਹਨ, ਪੂਜਾ ਕਰੇ ਪਰ ਬਿਧ ਨਹੀਂ ਜਾਣੇ ਦੂਜੇ ਪਾਏ ਮਲ ਲਾਈ। ਭਗਤੀ ਅਸੀਂ ਕਰਦੇ ਹਾਂ, ਲੇਕਿਨ ਭਗਤੀ ਕਰਨ ਦਾ ਅਸਲੀ ਤਰੀਕਾ ਔਰ ਸਾਧਨ ਪਤਾ ਨਹੀਂ ਲੱਗਦਾ। ਗਲਤ ਰਸਤੇ 'ਤੇ ਚੱਲ ਕੇ ਪਾਪਾਂ ਦੇ ਬੋਝੇ ਨੂੰ ਆਪਾਂ ਹੋਰ ਜ਼ਿਆਦਾ ਇਕੱਠਾ ਕਰਕੇ ਬੈਠ ਜਾਂਦੇ ਹਾਂ। ਜਪ ਤਪ ਕਰਦੇ ਹਾਂ, ਪੂਜਾ ਪਾਠ ਕਰਦੇ ਹਾਂ, ਪੁੰਨ ਦਾਨ ਕਰਦੇ ਹਾਂ, ਤੀਰਥ ਯਾਤਰਾ ਕਰਦੇ ਹਾਂ, ਸਰੋਵਰਾਂ ਵਿੱਚ ਜਾ ਕੇ ਇਸ਼ਨਾਨ ਕਰਦੇ ਹਾਂ, ਗ੍ਰੰਥ ਪੋਥੀਆਂ ਵੇਦ ਸ਼ਾਸਤਰ ਪੜ੍ਹਦੇ ਹਾਂ, ਮਹਾਤਮਾ ਦੇ ਸਤਸੰਗ ਕਰਦੇ ਹਾਂ। ਕਦੇ ਜੋਸ਼ ਵਿੱਚ ਆ ਕੇ ਪੁੱਤਰਾਂ ਧੀਆਂ ਨੂੰ ਤਿਆਗ ਕੇ ਜੰਗਲਾਂ ਪਹਾੜਾਂ ਵਿੱਚ ਛੁਪ ਕੇ ਬੈਠ ਜਾਂਦੇ ਹਾਂ। ਕੋਈ ਜਟਾਂ ਰੱਖ ਲੈਂਦਾ ਹੈ, ਕੋਈ ਜਿਸਮ 'ਤੇ ਭਭੂਤ ਲਗਾ ਲੈਂਦਾ ਹੈ, ਕੋਈ ਕੰਨ ਪੜਵਾ ਲੈਂਦਾ ਹੈ। ਇਹ ਸਾਰੇ ਸਾਧਨ, ਸਾਰੇ ਤਰੀਕੇ ਕੇਵਲ ਆਪਾਂ ਇੱਕ ਪਰਮਾਤਮਾ ਦੇ ਹੀ ਮਿਲਣ ਵਾਸਤੇ ਕਰਦੇ ਹਾਂ। ਕਿਉਂਕਿ ਸਾਡੇ ਹਰ ਇੱਕ ਦੇ ਅੰਦਰ ਖਿੱਚ ਹੈ, ਕੁਦਰਤੀ ਕਸ਼ਿਸ਼ ਹੈ, ਇਨਕਲੀਨੇਸ਼ਨ ਹੈ ਆਤਮਾ ਦੀ ਆਪਣੇ ਅਸਲ ਦੀ ਤਰਫ। ਇਸ ਵਾਸਤੇ ਅਸੀਂ ਆਪੋ ਆਪਣੀ ਅਕਲ ਦੇ ਮੁਤਾਬਕ ਮਾਲਕ ਦੀ ਭਗਤੀ ਔਰ ਮਾਲਕ ਦੀ ਪੂਜਾ ਵਿੱਚ ਲੱਗੇ ਹੋਏ ਹਾਂ। ਇੱਥੇ ਸੇਵਕ ਹਾਰ ਕੇ ਥੱਕ ਕੇ ਗੁਰਮੁਖਾਂ ਦੇ ਸਤਿਗੁਰਾਂ ਕੋਲ ਆ ਕੇ ਉਹਨਾਂ ਅੱਗੇ ਅਰਜ਼ ਕਰਦਾ ਹੈ ਕਿ ਗੁਰਦੇਵ ਤੁਸੀਂ ਕੋਈ ਸਾਨੂੰ ਸਮਝਾਓ, ਅਸੀਂ ਤਾਂ ਤੰਗ ਆ ਚੁੱਕੇ ਹਾਂ, ਅਸੀਂ ਤਾਂ ਥੱਕ ਚੁੱਕੇ ਹਾਂ ਆਪਣੇ ਅਕਲ ਦੇ ਮੁਤਾਬਕ। ਕਿਉਂਕਿ ਇਹ ਜਿਹੜੀ ਦੁਨੀਆ ਹੈ ਇਹ ਕਰਮ ਭੂਮੀ ਹੈ, ਇਹ ਕਰਮਾਂ ਸੰਦੜਾ ਖੇਤ ਹੈ। ਜੋ ਵੀ ਅਸੀਂ ਇੱਥੇ ਕਰਮ ਕਰਦੇ ਹਾਂ, ਚੰਗੇ ਵੀ ਕਰਦੇ ਹਾਂ, ਬੁਰੇ ਵੀ ਕਰਦੇ ਹਾਂ, ਉਹਨਾਂ ਸਾਰਿਆਂ ਕਰਮਾਂ ਦਾ ਨਤੀਜਾ ਭੁਗਤਣ ਵਾਸਤੇ ਸਾਨੂੰ ਇੱਥੇ ਆਉਣਾ ਪੈਂਦਾ ਹੈ। ਮਿਰਚਾਂ ਬੀਜਦੇ ਹਾਂ, ਮਿਰਚਾਂ ਦੀ ਫਸਲ ਇਕੱਠੀ ਕਰਨ ਉਸੇ ਖੇਤ ਵਿੱਚ ਆ ਜਾਂਦੇ ਹਾਂ। ਅੰਬ ਬੀਜਦੇ ਹਾਂ, ਉਸੇ ਖੇਤ ਅੰਦਰ ਅੰਬ ਦੀ ਫਸਲ ਖਾਣ ਵਾਸਤੇ ਆ ਜਾਂਦੇ ਹਾਂ।
ਅੱਛੇ ਕਰਮ ਦੁਨੀਆ ਵਿੱਚ ਆ ਕੇ ਕਰਦੇ ਹਾਂ ਤਾਂ ਵੀ ਇਸੇ ਦੁਨੀਆ ਵਿੱਚ ਆਉਣਾ ਪੈਂਦਾ ਹੈ, ਮੰਦੇ ਕਰਦੇ ਹਾਂ ਤਾਂ ਵੀ ਉਹਦਾ ਨਤੀਜਾ ਭੁਗਤਣ ਵਾਸਤੇ ਇਸੇ ਦੁਨੀਆ ਵਿੱਚ ਆਉਣਾ ਪੈਂਦਾ ਹੈ। ਔਰ ਇਹਨਾਂ ਕਰਮਾਂ ਕਰਕੇ ਕਦੇ ਅਸੀਂ ਕਿਸੇ ਜਗ੍ਹਾ ਜਾ ਕੇ ਜਨਮ ਲੈਂਦੇ ਹਾਂ, ਕਦੇ ਅਸੀਂ ਕਿਸੇ ਜਗ੍ਹਾ ਜਾ ਕੇ ਜਨਮ ਲੈਂਦੇ ਹਾਂ। ਔਰ ਤੁਹਾਨੂੰ ਪਤਾ ਹੈ ਕਿ ਜਿੱਥੇ ਵੀ ਜਾ ਕੇ ਅਸੀਂ ਜਨਮ ਲੈਂਦੇ ਹਾਂ ਉੱਥੇ ਹੀ ਜਾ ਕੇ ਸਾਨੂੰ ਦੁੱਖ ਔਰ ਮੁਸੀਬਤਾਂ ਭੁਗਤਣੀਆਂ ਪੈਂਦੀਆਂ ਹਨ। ਸੋ ਜਿਤਨਾ ਚਿਰ ਸਾਡਾ ਇਹਨਾਂ ਕਰਮਾਂ ਦੇ ਸਿਲਸਿਲੇ ਤੋਂ ਛੁਟਕਾਰਾ ਨਹੀਂ ਹੋਵੇਗਾ, ਅਸੀਂ ਵਾਪਸ ਜਾ ਕੇ ਪਰਮਾਤਮਾ ਨਾਲ ਮਿਲ ਕਿਸ ਤਰ੍ਹਾਂ ਸਕਦੇ ਹਾਂ। ਔਰ ਕਰਮ ਕਿਸ ਤਰ੍ਹਾਂ ਅਸੀਂ ਛੁਟਕਾਰਾ ਕਰ ਸਕਦੇ ਹਾਂ। ਪਿਛਲੀਆਂ ਕਰਮਾਂ ਦਾ ਬੜੀ ਮੁਸ਼ਕਿਲਾਂ ਨਾਲ ਹਿਸਾਬ ਕਿਤਾਬ ਖਤਮ ਨਹੀਂ ਹੁੰਦਾ। ਉਹ ਜਦੋਂ ਜਨਮ ਮਿਲਦਾ ਹੈ ਉਸ ਦੇ ਅੰਦਰ ਫਿਰ ਅਸੀਂ ਬੈਠ ਕੇ ਹਜ਼ਾਰਾਂ ਲੱਖਾਂ ਕਿਸਮ ਦੇ ਹੋਰ ਕਰਮ ਇਕੱਠੇ ਕਰਕੇ ਬੈਠ ਜਾਂਦੇ ਹਾਂ। ਇਸੇ ਵਾਸਤੇ ਗੁਰੂ ਸਾਹਿਬ ਨੇ ਕਿਹਾ ਸੀ, ਮਾਟੀ ਕਾ ਕਿਆ ਧੋਪੇ ਸੁਆਮੀ ਮਾਨਸ ਕੀ ਗਤ ਇਹੀ। ਸਾਡੀ ਤਾਂ ਇਹ ਹਾਲਤ ਹੈ ਸਤਿਗੁਰੂ ਕਿ ਮਿੱਟੀ ਨੂੰ ਧੋਈ ਜਾਓ, ਧੋਈ ਜਾਓ, ਧੋਈ ਜਾਓ, ਮਿੱਟੀ ਤਾਂ ਕਦੇ ਖਤਮ ਨਹੀਂ ਹੁੰਦੀ, ਉਹ ਤਾਂ ਫਿਰ ਮਿੱਟੀ ਨਿਕਲਦੀ ਹੀ ਰਹਿਣੀ ਹੈ। ਸੋ ਅਗਰ ਤੁਸੀਂ ਸਾਡੇ ਕਰਮਾਂ ਵੱਲ ਦੇਖੀ ਜਾਵੋਗੇ, ਅਸੀਂ ਕਿਤਨੀ ਵੀ ਆਪਣੀ ਅਕਲ ਬੁੱਧੀ ਦੇ ਨਾਲ ਕੋਸ਼ਿਸ਼ ਕਰਦੇ ਰਹੀਏ, ਇਹਨਾਂ ਕਰਮਾਂ ਦਾ ਸਿਲਸਿਲਾ ਤੇ ਸਾਥੋਂ ਕਦੇ ਖਤਮ ਹੋ ਹੀ ਨਹੀਂ ਸਕਦਾ। ਸੋ ਤੁਸੀਂ ਕੋਈ ਐਸਾ ਤਰੀਕਾ ਦੱਸੋ, ਤੁਸੀਂ ਕੋਈ ਐਸਾ ਸਾਧਨ ਦੱਸੋ, ਕਿਸੇ ਐਸੇ ਰਸਤੇ ਤੇ ਪਾਓ ਜਿਸ ਰਸਤੇ ਤੇ ਚੱਲ ਕੇ ਅਸੀਂ ਕਰਮਾਂ ਦਾ ਸਿਲਸਿਲਾ ਖਤਮ ਕਰ ਸਕੀਏ। ਇਹ ਰੂਹ ਔਰ ਮਨ ਦੀ ਗੱਟ ਖੋਲ ਸਕੀਏ, ਮਨ ਤੋਂ ਗੰਦੇ ਗੰਦੇ ਗਲਾਫ ਆਪਣੇ ਦੂਰ ਕਰ ਸਕੀਏ, ਤਾਂ ਕਿ ਸਾਡਾ ਮਰਨ ਜੰਮਣ ਦੇ ਦੁੱਖਾਂ ਤੋਂ ਛੁਟਕਾਰਾ ਹੋ ਸਕੇ, ਅਸੀਂ ਵਾਪਸ ਜਾ ਕੇ ਪਰਮਾਤਮਾ ਨਾਲ ਮਿਲ ਸਕੀਏ। ਗੁਰੂ ਸਾਹਿਬ ਸੇਵਕ ਦਾ ਬੜੇ ਸੁੰਦਰ ਤਰੀਕੇ ਨਾਲ ਖੋਲ ਕੇ ਜਵਾਬ ਦਿੰਦੇ ਹਨ। किन बेद मिले गोसाई मेरे राम राय, किन बेद मिले गोसाई मेरे राम राय। कोई ऐसा संत सहज सुख दाता मोह मार्ग दे बताई। ਗੁਰੂ ਸਾਹਿਬ ਫਰਮਾਉਂਦੇ ਹਨ, ਇਹ ਕਰਮਾਂ ਦਾ ਸਿਲਸਿਲਾ ਖਤਮ ਕਰਨ ਵਾਸਤੇ ਜਾਂ ਮਾਲਕ ਦੀ ਭਗਤੀ ਕਰਕੇ ਮਾਲਕ ਦੇ ਨਾਲ ਮਿਲਣ ਵਾਸਤੇ ਕੇਵਲ ਇੱਕੋ ਹੀ ਸਾਧਨ ਹੈ, ਇੱਕੋ ਹੀ ਤਰੀਕਾ ਹੈ। ਕੋਈ ਐਸਾ ਸੰਤ ਸਹਿਜ ਸੁਖ ਦਾਤਾ, ਕੋਈ ਐਸਾ ਮਹਾਤਮਾ ਮਿਲ ਜਾਵੇ, ਕੋਈ ਐਸੇ ਮਾਲਕ ਦਾ ਭਗਤ ਔਰ ਪਿਆਰਾ ਮਿਲ ਜਾਵੇ ਜਿਸ ਨੂੰ ਸਹਿਜ ਅਵਸਥਾ ਪ੍ਰਾਪਤ ਹੋਈ ਹੋਵੇ ਔਰ ਪਰਮਾਤਮਾ ਦੀ ਤਰਫੋਂ ਸੁੱਖਾਂ ਦਾ ਦਾਤਾ ਬਣ ਕੇ ਆਇਆ ਹੋਵੇ। ਉਹ ਤੁਹਾਨੂੰ ਮਾਲਕ ਦੇ ਭਗਤੀ ਕਰਨ ਦਾ, ਕਰਮਾਂ ਦਾ ਸਿਲਸਿਲਾ ਖਤਮ ਕਰਨ ਦਾ ਤਰੀਕਾ ਔਰ ਸਾਧਨ ਸਮਝਾਵੇ, ਤਾਂ ਤੁਸੀਂ ਮਰਨ ਜੰਮਣ ਦੇ ਦੁੱਖਾਂ ਤੋਂ, ਦੇਹ ਦੀਆਂ ਬੰਧਨਾਂ ਤੋਂ ਹਮੇਸ਼ਾ ਵਾਸਤੇ ਛੁਟਕਾਰਾ ਹਾਸਲ ਕਰ ਸਕਦੇ ਹੋ। ਕਿ ਜਦੋਂ ਵੀ ਮਾਲਕ ਦੀ ਭਗਤੀ ਕਰੋਗੇ, ਗੁਰਮੁਖਾਂ ਦੇ ਜ਼ਰੀਏ ਕਰੋਗੇ, ਸਾਧੂ ਸੰਤਾਂ ਮਹਾਤਮਾ ਦੇ ਜ਼ਰੀਏ ਕਰੋਗੇ। ਇਸੇ ਵਾਸਤੇ ਗੁਰੂ ਸਾਹਿਬ ਕਹਿੰਦੇ, ਸਤਿਗੁਰ ਤੇ ਹਰ ਪਾਈਏ ਭਾਈ। ਭਰਾਵਾ, ਜਦੋਂ ਵੀ ਤੂੰ ਮਾਲਕ ਨੂੰ ਮਿਲੇਗਾ, ਸਤਿਗੁਰਾਂ ਦੇ ਜ਼ਰੀਏ ਮਿਲੇਗਾ, ਗੁਰਮੁਖਾਂ ਮਾਲਕ ਦੇ ਭਗਤਾਂ ਔਰ ਪਿਆਰਿਆਂ ਦੇ ਜ਼ਰੀਏ ਮਿਲੇਗਾ। ਤੁਸੀਂ ਦੇਖੋ, ਦੁਨੀਆ ਦੇ ਅੰਦਰ ਹਰ ਕਦਮ ਤੇ ਸਾਨੂੰ ਉਸਤਾਦ ਦੀ ਜ਼ਰੂਰਤ ਪੈਂਦੀ ਹੈ। ਇਤਨੇ ਵਕੀਲ ਹਨ, ਇਤਨੇ ਡਾਕਟਰ ਹਨ, ਤੁਸੀਂ ਇਤਨੇ ਇੰਜੀਨੀਅਰ ਹਨ, ਕਿਸੇ ਨੂੰ ਪੁੱਛ ਕੇ ਦੇਖੋ। ਖੁਦ ਕਿਤਾਬਾਂ ਪੜ੍ਹ ਕੇ ਨਾ ਅਜੇ ਤੱਕ ਕਦੇ ਕੋਈ ਡਾਕਟਰ ਬਣਿਆ ਹੈ, ਨਾ ਇੰਜੀਨੀਅਰ ਬਣਿਆ ਹੈ, ਨਾ ਵਕੀਲ ਬਣਿਆ ਹੈ। 15-15, 20-20, 25-25 ਸਾਲ ਸਕੂਲਾਂ ਕਾਲਜਾਂ ਵਿੱਚ ਜਾ ਕੇ ਲਗਾ ਕੇ ਫਿਰ ਵੀ ਸਾਨੂੰ ਪ੍ਰੈਕਟੀਕਲ ਟ੍ਰੇਨਿੰਗ ਲੈਣੀ ਪੈਂਦੀ ਹੈ। ਫਿਰ ਉਸ ਇਲਮ ਦੇ ਅੰਦਰ ਅਸੀਂ ਆਪਣੇ ਪੈਰਾਂ 'ਤੇ ਖੜ੍ਹਨ ਦੇ ਕਾਬਲ ਬਣਦੇ ਹਾਂ। ਹਾਲਾਂਕਿ ਕੋਈ ਸਕੂਲਾਂ ਕਾਲਜਾਂ ਦੀ ਕਮੀ ਨਹੀਂ ਹੈ ਔਰ ਕੋਈ ਲਾਇਬ੍ਰੇਰੀਆਂ ਦੀ ਕਮੀ ਨਹੀਂ ਹੈ। ਸੋ ਇਸ ਵਾਸਤੇ ਅਸੀਂ ਕੋਈ ਵੀ ਦੁਨੀਆ ਦਾ ਕੰਮ ਕਿਸੇ ਉਸਤਾਦ ਤੋਂ ਬਗੈਰ ਕਦੇ ਸਿੱਖ ਨਹੀਂ ਸਕਦੇ। ਤੁਸੀਂ ਰਾਜਗੀਰੀ ਦਾ ਕੰਮ ਲੈ ਲਓ, ਤੁਸੀਂ ਇਸੇ ਵਾਸਤੇ ਤਰਖਾਣਿਆਂ ਦਾ ਕੰਮ ਲੈ ਲਓ, ਜ਼ਿਮੀਂਦਾਰਾਂ ਦਾ ਸਾਦਾ ਜਿਹਾ ਕੰਮ ਲੱਗਦਾ ਹੈ ਉਹ ਲੈ ਕੇ ਦੇਖ ਲਓ। ਕੋਈ ਵੀ ਉਸਤਾਦ ਤੋਂ ਬਗੈਰ ਅਸੀਂ ਕੰਮ ਸਿੱਖ ਨਹੀਂ ਸਕਦੇ। ਸਭ ਤੋਂ ਪਹਿਲਾਂ ਜ਼ਿੰਦਗੀ ਦੇ ਅੰਦਰ ਸਾਡੀ ਮਾਤਾ ਉਸਤਾਦ ਬਣਦੀ ਹੈ। ਉਹ ਸਿਰਫ ਸਾਨੂੰ ਜਨਮ ਹੀ ਨਹੀਂ ਦਿੰਦੀ, ਜਨਮ ਦੇਣ ਤੋਂ ਬਾਅਦ ਸਾਨੂੰ ਲੇਟਣਾ ਵੀ ਸਿਖਾਉਂਦੀ ਹੈ, ਬੈਠਣਾ ਵੀ ਸਿਖਾਉਂਦੀ ਹੈ, ਖੜੇ ਹੋਣਾ ਵੀ ਸਿਖਾਉਂਦੀ ਹੈ, ਬੋਲਣਾ ਵੀ ਸਿਖਾਉਂਦੀ ਹੈ, ਚੱਲਣਾ ਵੀ ਸਿਖਾਉਂਦੀ ਹੈ, ਦੌੜਨਾ ਵੀ ਸਿਖਾਉਂਦੀ ਹੈ।
और फिर सानू साडा बाप उस्ताद बनता है, उंगली पकड़ के घर के दरवाजे तो बाहर ले जाता है, रिश्तेदारां नाल साडी मुलाकात करवाउंदा है, स्कूलों कालजां विच सानू भेजदा है। कई किस्म के सानू उत्थे उस्ताद मिलते हैं। फिर असी 25-25 साल जिंदगी दे लगा के तां अपने पैरों ते खड़न दे काबिल बनते हैं। और ये जड़ा रूहानीयत का मसला है, ये तो बहुत ही पचीदा है। संतां महात्मा की दया मेहर बख्शिश तो बगैर सानू जिंदगी अंदर कदम चलना अंदर मुश्किल हो जाता है। इस वास्ते गुरु साहब फरमाउंदे हन, इस चीज़ को अच्छी तरह मन विच बिठा ला कि तू जदों भी मालिक की भगती कर सकेगा, केवल गुरमुखां दे जरिए कर सकेगा, साधु संतां महात्मा के जरिए कर सकेगा। बेशक कोई ग्रंथां पोथियां की कमी नहीं है, कोई वेदा शास्त्रां की कमी नहीं है, महात्मा की रिसर्च की कमी नहीं है। फिर भी उन्होंने समझण वास्ते भी किसी न किसी गुरमुख की लोड़ पैंदी है, किसी न किसी मालिक के भगत और प्यारे की लोड़ पैंदी है। किस किस्म के महात्मा की खोज करनी है? गुरु साहब कहते जिन्होंने सहज अवस्था प्राप्त होवे। सहज अवस्था कदों प्राप्त होंदी है? जदों असी मन और माया के दायरे तो पार चले जाते हैं, जदों साडे रूह और मन की गठ खुल जाती है, जदों साडे आत्मा तो सब गंदे गंदे गलाफ उतर जाते हैं, जिस वक्त असी अपने आप नूं पहचानण दे काबिल बन जाते हैं, वापस जाके परमात्मा नूं पहचानण दे काबिल बन जाते हैं। गुरु साहब ने कहा सी, गुरमुख आप पछाणे संतो राम नाम लिव लाई। गुरमुखो हन जिहड़े राम नाम दे नाल प्यार पा के अपने आप नूं पहचानण दे बनदे काबिल बनते हैं। राम नाम तो मतलब गुरु साहब का कोई लफ्ज़ नहीं है, वो ताकत है, क्रिएटिव पावर है, जिहड़ी हर एक दे अंदर रमी हुई है, रची हुई है। जदों असी उसके अंदर जाके रम जाते हैं, रस जाते हाँ, तां जाके असी किते मन और माया के दायरे तो पार होंदे हाँ। इसे वास्ते गुरु साहब कहते शब्दे साध जाने तां आप पछाणे। जिन्हां ने अंदरों शब्द की लज्जत लै ली, वो अपने आप नूं पहचानण दे काबिल बन गए। फिर गुरु नानक साहब कहते जिन अंतर शब्द आप पछाणे गत मित तिन ही पाई। जिहड़े अंदरों उस शब्द नूं पकड़ के अपने आप नूं पहचानते हैं, असली गति असली मालिक दे मिलन की जाच उन्हां ही गुरमुखां नूं प्राप्त हुंदी है। फिर उन्हां दी की अवस्था हो जाती है? ये मनुआ सुन समाध लगाए ज्योति जोत मलाई। ये जड़ा उन्हां दा मन है, ये सुन समाध क्या वापस ब्रह्म त्रिकुटी अपने ठिकाने ते पहुंच जाता है। उन्हां दी आत्मा मन का साथ छड़ दिंदी है, मन के पंजे तो आज़ाद हो जाती है। उन्हां दी आत्मा तो सब गंदे गंदे गलाफ दूर हो जाते हैं। उन्हां दी जाके ज्योति जोत विच रल जाती है। उन्हां दी आत्मा वापस जाके परमात्मा विच समा जाती है। सो ऐसी गुरमुखां की खोज करनी है, ऐसे मालिक के भगतां और प्यारियां की खोज करनी है। और गुरु साहब की समझाते हैं? सुख दाता मालिक की तरफों सुखा का दाता बन के आया होवे। अगर किसी का भंडार ही खाली है, वो दाता बनया बैठा है, उहदे कोलों भी आपां की लै सकते हैं। अगर किसी का भंडार भरिया होया है, उन्होंने देण का ही हुक्म नहीं है, उहदे कोलों भी असी फायदा नहीं उठा सकते। असी उस गुरमुख की खोज करनी है जिन्हां दा भंडार भी खजाना भी भरिया होवे, उन्हां नूं देण का भी हुक्म होवे। तुसी देखो, अगर किसी को PhD की डिग्री भी है, जे उन्होंने वाइस चांसलर कोलों कॉलेज में पढ़ाने की अपॉइंटमेंट यूनीवर्सिटी में नहीं मिली, वो बच्चों को किस तरह पढ़ा सकता है? PhD की डिग्री लैनी भी जरूरी है और वाइस चांसलर कोलों अपॉइंटमेंट लैनी भी जरूरी है, ताई वो यूनीवर्सिटी के बच्चों को एजुकेशन दे सकेगा। सो इस वास्ते तुसी जानते हो, जज की भी ला की डिग्री होंगी है, वकील की भी ला की डिग्री होंगी है, लेकिन जितना चिर किसी ने जज अपॉइंट ना किया जाए, वो किसी मुलजिम का फैसला नहीं कर सकता। वकील कितने फैसला लिखते रहे, और कोई वकुत ही नहीं है। जज के फैसले लिखिया ही उसकी वकुत और कीमत पैंदी है। इस वास्ते क्वालिफिकेशन में तो फर्क नहीं होंदा, उन्होंने स्टैंप किया होया है, जज बनाया होया है, उन्होंने कोई अपॉइंटमेंट जल्दी नहीं मिली, इस वास्ते उस दे जजमेंट का फैसला नहीं होंदा। इस वास्ते गुरु नानक साहब कहते जिहड़ा मालिक की तरफों सुखां दा दाता बन के आया होवे,
ਉਹ ਕੀ ਕਰੇਗਾ? ਤੁਹਾਨੂੰ ਮਾਲਕ ਦੇ ਭਗਤੀ ਕਰਨ ਦਾ ਤਰੀਕਾ ਦੱਸੇਗਾ, ਮਾਲਕ ਦੇ ਮਿਲਣ ਦਾ ਤਰੀਕਾ ਦੱਸੇਗਾ। ਉਹ ਤੁਹਾਨੂੰ ਇਸ ਮਾਰਗ ਤੋਂ ਸੋਝੀ ਦੇਵੇਗਾ, ਇਸ ਮਾਰਗ ਦੀ ਸਮਝ ਦੇਵੇਗਾ ਕਿ ਕਿਸ ਤਰ੍ਹਾਂ ਵਿੱਚ ਦੁਨੀਆ ਦੇ ਵਿੱਚ ਰਹਿੰਦੇ ਹੋਏ ਦੁਨੀਆ ਦੀਆਂ ਤੁਸੀਂ ਮੈਲਾਂ ਵਿੱਚ ਨਹੀਂ ਲਿਬੜਨਾ, ਕਿਸ ਤਰ੍ਹਾਂ ਆਪਣੇ ਕਰਮਾਂ ਦਾ ਹਿਸਾਬ ਕਿਤਾਬ ਖਤਮ ਕਰਨਾ ਹੈ, ਕਿਸ ਤਰ੍ਹਾਂ ਤੁਸੀਂ ਮਾਇਆ ਦੇ ਮੋਹ ਮਾਇਆ ਦੇ ਜਾਲ ਵਿੱਚ ਫਸੇ ਹੋਏ ਹੋ, ਔਰ ਤੁਸੀਂ ਕਿਹੜੀ ਜੁਗਤੀ ਕਿਹੜੇ ਤਰੀਕੇ ਦੇ ਨਾਲ ਇਸ ਮਾਇਆ ਦੇ ਜਾਲ ਚੋਂ ਨਿਕਲ ਸਕਦੇ ਹੋ। ਉਹ ਮਾਲਿਕ ਦੇ ਭਗਤ ਔਰ ਪਿਆਰੇ ਸਾਨੂੰ ਕੀ ਸਮਝਾਉਂਦੇ ਹਨ? ਗੁਰੂ ਸਾਹਿਬ ਅੱਗੇ ਫਰਮਾਉਂਦੇ ਹਨ, कोई ऐसा संत सहज सुख दाता मोहे मार्ग दे बताई अंतर अलख ना जाई लखया विच पर्दा हों मैं पाई। ਸਭ ਤੋਂ ਪਹਿਲਾਂ ਮਾਲਕ ਦੇ ਭਗਤ ਔਰ ਪਿਆਰੇ ਸਾਨੂੰ ਉਪਦੇਸ਼ ਕਰਦੇ ਹਨ ਕਿ ਜਿਸ ਪਰਮਾਤਮਾ ਦੀ ਤੁਹਾਨੂੰ ਖੋਜ ਹੈ, ਜਿਸ ਪਰਮਾਤਮਾ ਦੇ ਨਾਲ ਤੁਸੀਂ ਮਿਲਣਾ ਚਾਹੁੰਦੇ ਹੋ, ਜਿਸ ਦੇ ਮਿਲੇ ਬਗੈਰ ਤੁਹਾਡਾ ਦੇਹ ਦੀਆਂ ਬੰਧਨਾਂ ਤੋਂ ਕਦੇ ਛੁਟਕਾਰਾ ਨਹੀਂ ਹੋ ਸਕਦਾ, ਉਹ ਪਰਮਾਤਮਾ ਤੁਹਾਨੂੰ ਕਿਤੇ ਬਾਹਰੋਂ ਨਹੀਂ ਮਿਲਣਾ। ਉਹ ਹਰ ਇੱਕ ਦੇ ਸਰੀਰ ਦੇ ਅੰਦਰ ਹੈ, ਹਰ ਇੱਕ ਦੀ ਦੇਹ ਔਰ ਹਰ ਇੱਕ ਦੇ ਵਜੂਦ ਦੇ ਅੰਦਰ ਹੈ। ਜਿਸ ਨੂੰ ਮਿਲਿਆ ਆਪਣੇ ਅੰਦਰੋਂ ਮਿਲਿਆ, ਔਰ ਜਿਸ ਨੂੰ ਵੀ ਕਦੇ ਮਿਲੇਗਾ ਆਪਣੇ ਅੰਦਰੋਂ ਮਿਲੇਗਾ। ਇਸੇ ਵਾਸਤੇ ਗੁਰੂ ਘਰ ਨੇ ਕਿਹਾ ਸੀ, ਗੁਰਮੁਖ ਹੋਏ ਸੋ ਕਾਇਆ ਖੋਜੇ ਹੋਰ ਸਭ ਪਰੋਂ ਭਲਾਈ। ਜਿਹੜੇ ਮਾਲਕ ਦੇ ਆਸ਼ਿਕ ਹਨ, ਭਗਤ ਹਨ, ਪਿਆਰੇ ਹਨ, ਉਹ ਹਮੇਸ਼ਾ ਦੇਹ ਔਰ ਸਰੀਰ ਦੇ ਅੰਦਰ ਵੜ ਕੇ ਮਾਲਕ ਦੇ ਮਿਲਣ ਦੀ ਰਿਸਰਚ ਕਰਦੇ ਹਨ, ਖੋਜ ਕਰਦੇ ਹਨ, ਭਗਤੀ ਔਰ ਪੂਜਾ ਕਰਦੇ ਹਨ। ਬਾਕੀ ਸਭ ਦੁਨੀਆ ਦੇ ਜੀਵ ਵਹਿਮਾਂ ਭਰਮਾਂ ਵਿੱਚ ਫਸ ਕੇ ਇੱਥੇ ਭੁੱਲੇ ਫਿਰਦੇ ਹਨ। ਇਸ ਵਾਸਤੇ ਗੁਰੂ ਨਾਨਕ ਸਾਹਿਬ ਨੇ ਕਿਹਾ ਸੀ, ਕਾਇਆ ਅੰਦਰ ਜਗ ਜੀਵਨ ਦਾਤਾ ਵਸੇ ਸਭਨਾ ਕਰੇ ਪ੍ਰਤਪਾਲਾ। ਉਹ ਪਰਮੇਸ਼ਵਰ ਜਿਸ ਨੇ ਸਾਰੇ ਜਗ ਨੂੰ ਜੀਵਨ ਦਿੱਤਾ ਹੈ, ਜਿਹੜਾ ਸਾਰਿਆਂ ਦਾ ਦਾਤਾ ਹੈ, ਸਾਰਿਆਂ ਦਾ ਬਾਦਸ਼ਾਹ ਹੈ, ਜੋ ਸਭ ਦੀ ਸੰਭਾਲ ਕਰਦਾ ਹੈ, ਸਭ ਦੀ ਪਰਵਰਿਸ਼ ਕਰਦਾ ਹੈ, ਉਹ ਤੁਹਾਨੂੰ ਕਿੱਥੋਂ ਮਿਲੇਗਾ? ਕਾਇਆ ਦੇ ਅੰਦਰੋਂ, ਸਰੀਰ ਦੇ ਅੰਦਰੋਂ, ਦੇਹ ਔਰ ਵਜੂਦ ਦੇ ਅੰਦਰੋਂ। ਗੁਰੂ ਸਾਹਿਬ ਕਹਿੰਦੇ ਹਨ, ਕਾਇਆ ਅੰਦਰ ਆਪੇ ਵਸੇ ਅਲਖ ਨਾ ਲਖਿਆ ਜਾਈ, ਮਨ ਮੁਖ ਮੁਗਧ ਬੂਝੇ ਨਾਹੀ ਬਾਹਰ ਪਾੜਨ ਜਾਈ। ਉਹ ਪਰਮਾਤਮਾ ਸਾਡੇ ਸਰੀਰ ਦੇ ਅੰਦਰ ਬੈਠਾ ਹੋਇਆ ਹੈ। ਅਸੀਂ ਇਤਨੇ ਮਨਮੁਖ ਹਾਂ, ਮੁਗਧ ਹਾਂ, ਸੋਚਦੇ ਹਾਂ ਇਤਨਾ ਵੱਡਾ ਪਰਮਾਤਮਾ 5-6 ਫੁੱਟ ਮਿੱਟੀ ਦੇ ਪੁਤਲੇ ਅੰਦਰ ਹੱਡ ਜਾਂ ਮਾਸ ਦੇ ਅੰਦਰ ਕਿਸ ਤਰ੍ਹਾਂ ਬੈਠ ਸਕਦਾ ਹੈ? ਉਹ ਕਿਸੇ ਵੱਡੇ ਗੁਰਦੁਆਰੇ ਦੇ ਅੰਦਰ ਹੋਵੇਗਾ, ਵੱਡੀ ਮਸਜਿਦ ਜਾਂ ਚਰਚ ਦੇ ਅੰਦਰ ਬੈਠਾ ਹੋਵੇਗਾ, ਜਾਂ ਕਿਤੇ ਹਿਮਾਲਿਆ ਦੇ ਪਿੱਛੇ ਛੁਪਿਆ ਹੋਵੇਗਾ, ਜਾਂ ਕਿਤੇ ਅਸਮਾਨ ਪਿੱਛੇ ਸੁੱਤਾ ਹੋਇਆ ਹੋਵੇਗਾ, ਜਾਂ ਜੰਗਲਾਂ ਪਹਾੜਾਂ ਵਿੱਚ ਕਿਤੇ ਛੁਪਿਆ ਬੈਠਾ ਹੋਵੇਗਾ। ਉਹ ਸਰੀਰ ਦੇ ਅੰਦਰ ਕਿਸ ਤਰ੍ਹਾਂ ਹੋ ਸਕਦਾ ਹੈ? ਉਹ ਦੇਹ ਔਰ ਵਜੂਦ ਦੇ ਅੰਦਰ ਕਿਸ ਤਰ੍ਹਾਂ ਹੋ ਸਕਦਾ ਹੈ? ਇਸੇ ਵਾਸਤੇ ਗੁਰੂ ਨਾਨਕ ਸਾਹਿਬ ਨੇ ਕਿਹਾ ਸੀ, ਹਰ ਮੰਦਰ ਇਹ ਸਰੀਰ ਹੈ ਗਿਆਨ ਰਤਨ ਪ੍ਰਗਟ ਹੋਏ। ਭਰਾਵਾ, ਤੇਰਾ ਸਰੀਰ ਹੀ ਮਾਲਕ ਦੇ ਰਹਿਣ ਦੀ ਅਸਲੀ ਜਗ੍ਹਾ ਹੈ। ਜਦੋਂ ਵੀ ਤੈਨੂੰ ਪਰਮਾਤਮਾ ਮਿਲੇਗਾ, ਤੇਰੇ ਸਰੀਰ ਦੇ ਅੰਦਰੋਂ ਮਿਲੇਗਾ, ਤੇਰੀ ਦੇਹ ਔਰ ਤੇਰੇ ਵਜੂਦ ਦੇ ਅੰਦਰੋਂ ਮਿਲੇਗਾ। ਇਹ ਬੜੀ ਸਾਦੀ ਜੀ ਚੀਜ਼ ਹੈ, ਲੇਕਿਨ ਇਹਦੀ ਸਮਝ ਆਉਣੀ ਬੜੀ ਮੁਸ਼ਕਿਲ ਹੈ। ਅਗਰ ਇੰਨੀ ਚੀਜ਼ ਦੀ ਸਾਨੂੰ ਸਮਝ ਆ ਜਾਵੇ ਕਿ ਪਰਮਾਤਮਾ ਸਾਡੇ ਸਰੀਰ ਦੇ ਅੰਦਰ ਬੈਠਾ ਹੋਇਆ ਹੈ, ਤਾਂ ਜ਼ਰੂਰੀ ਗੱਲ ਹੈ ਜੋ ਕੁਝ ਵੀ ਆਪਾਂ ਕਰਨ ਲੱਗੇ ਹੋਏ ਹਾਂ ਦੁਨੀਆ ਵਿੱਚ, ਉਹ ਦੇਖਣ ਵੀ ਲੱਗਾ ਹੈ। ਜੇ ਉਹ ਦੇਖਣ ਵੀ ਲੱਗਾ ਹੈ ਤਾਂ ਸਜ਼ਾ ਵੀ ਉਸੇ ਨੇ ਦੇਣੀ ਹੈ, ਫੈਸਲਾ ਵੀ ਸਾਡੇ ਕਰਮਾਂ ਦਾ ਸਿਲਸਿਲਾ ਵੀ ਉਸੇ ਨੇ ਔਰ ਉਸੇ ਨੇ ਫੈਸਲਾ ਕਰਨਾ ਹੈ। ਪਰ ਅਸੀਂ ਦੁਨੀਆ ਵਿੱਚ ਛੁਪਾਉਣ ਕਿਹਦੇ ਕੋਲੋਂ ਲੱਗੇ ਹੋਏ ਹਾਂ? ਦਰਵਾਜ਼ੇ ਕਰਕੇ ਅਸੀਂ ਕਿਹਦੇ ਕੋਲੋਂ ਛੁਪਾਉਣ ਲੱਗੇ ਹੋਏ ਹਾਂ? ਅਸੀਂ ਦੁਨੀਆ ਨੂੰ ਧੋਖਾ ਦੇ ਸਕਦੇ ਹਾਂ ਔਰ ਆਪਣੇ ਆਪ ਨੂੰ ਧੋਖਾ ਦੇ ਸਕਦੇ ਹਾਂ। ਅਸੀਂ ਪਰਮਾਤਮਾ ਨੂੰ ਤਾਂ ਕਦੇ ਧੋਖਾ ਨਹੀਂ ਦੇ ਸਕਦੇ। ਉਹ ਤਾਂ 24 ਘੰਟੇ ਸਾਡੇ ਹਰ ਇੱਕ ਦੇ ਅੰਦਰ ਬੈਠਾ ਹੋਇਆ ਹੈ। ਸੋ ਗੁਰੂ ਸਾਹਿਬ ਕਹਿੰਦੇ, ਅੱਛੀ ਤਰ੍ਹਾਂ ਇਸ ਚੀਜ਼ ਨੂੰ ਮਨ ਵਿੱਚ ਬਿਠਾ ਲਓ ਕਿ ਪਰਮਾਤਮਾ ਤੁਹਾਡੇ ਸਰੀਰ ਦੇ ਅੰਦਰ ਹੈ, ਪਰਮਾਤਮਾ ਤੁਹਾਡੀ ਦੇਹ ਔਰ ਤੁਹਾਡੇ ਵਜੂਦ ਦੇ ਅੰਦਰ ਹੈ। ਔਰ ਜਦੋਂ ਵੀ ਤੁਹਾਨੂੰ ਮਿਲੇਗਾ, ਆਪਣੇ ਸਰੀਰ ਦੇ ਅੰਦਰੋਂ ਮਿਲੇਗਾ। ਸਾਨੂੰ ਨਜ਼ਰ ਕਿਉਂ ਨਹੀਂ ਆਉਂਦਾ? ਗੁਰੂ ਸਾਹਿਬ ਕਹਿੰਦੇ, ਵਿੱਚ ਪੜਦਾ ਹਉਮੈ ਪਾਈ, ਕਿਉਂਕਿ ਸਾਡੇ ਔਰ ਮਾਲਕ ਦੇ ਦਰਮਿਆਨ ਹਉਮੈ ਦੀ ਰੁਕਾਵਟ ਹੈ, ਖੁਦ ਹੀ ਸੈਲਫ ਔਰ ਈਗੋ ਦੀ ਰੁਕਾਵਟ ਹੈ। ਹਉਮੈ ਕੀ ਹੈ? ਜਿਹੜਾ ਸਾਰਾ ਦਿਨ ਸੋਚਦੇ ਰਹਿੰਦੇ ਹਾਂ, ਇਹ ਮੇਰੀ ਕੌਮ ਹੈ, ਇਹ ਮੇਰਾ ਮਜ਼ਹਬ ਹੈ, ਇਹ ਮੇਰਾ ਮੁਲਕ ਹੈ, ਮੇਰੀ ਜਾਇਦਾਦ ਹੈ, ਮੇਰਾ ਰੁਪਇਆ ਪੈਸਾ ਹੈ, ਮੇਰੀਆਂ ਫੈਕਟਰੀਆਂ ਹਨ, ਮੇਰੇ ਬੱਚੇ ਹਨ,
ਇਹ ਸਭ ਕੁਛ ਹੀ ਪਰਮਾਤਮਾ ਦਾ ਹੈ। ਅਸੀਂ ਆਪਣੇ ਆਪ ਨੂੰ ਉਸ ਮਾਲਕ ਤੋਂ ਅਲੱਗ ਸਮਝੀ ਬੈਠੇ ਹਾਂ। ਇਹਨਾਂ ਨੂੰ ਆਪਣੀ ਬਣਾਉਣ ਦੀ ਕੋਸ਼ਿਸ਼ ਕਰਦੇ ਹਾਂ। ਇਹ ਅੱਜ ਤੱਕ ਨਾ ਤਾਂ ਕਦੇ ਕਿਸੇ ਦੇ ਬਣੇ ਹਨ, ਨਾ ਕਦੇ ਬਣ ਹੀ ਸਕਦੇ ਹਨ। ਲੇਕਿਨ ਜਿਹੜੀ ਆਪਣੀ ਬਣਾਉਣ ਦੀ ਕੋਸ਼ਿਸ਼ ਕਰਦੇ ਹਾਂ, ਉਹ ਸਾਨੂੰ ਇਹਨਾਂ ਦੇ ਮੋਹ ਵਿੱਚ ਫਸਾ ਦਿੰਦੀ ਹੈ, ਇਹਨਾਂ ਦੇ ਪਿਆਰ ਵਿੱਚ ਫਸਾ ਦਿੰਦੀ ਹੈ। ਔਰ ਇਤਨਾ ਇਹਨਾਂ ਦਾ ਮੋਹ ਔਰ ਪਿਆਰ ਪੈਦਾ ਹੋ ਜਾਂਦਾ ਹੈ ਕਿ ਰਾਤ ਨੂੰ ਸੁਪਨੇ ਵੀ ਹੁਣ ਇਹਨਾਂ ਦੇ ਹੀ ਆਉਂਦੇ ਹਨ। ਮੌਤ ਦੇ ਵਕਤ ਇਹਨਾਂ ਦੀਆਂ ਹੀ ਸ਼ਕਲਾਂ ਸਿਨੇਮੇ ਦੀ ਤਰ੍ਹਾਂ ਸਾਡੇ ਅੱਖਾਂ ਅੱਗੇ ਆ ਜਾਂਦੀਆਂ ਹਨ। ਜਹਾਂ ਆਸਾ ਤਹਾਂ ਬਾਸਾ, ਜਿੱਧਰ ਸਾਡਾ ਆਖਰੀ ਵਕਤ ਖਿਆਲ ਹੁੰਦਾ ਹੈ, ਅਸੀਂ ਦੁਨੀਆ ਦੇ ਜੀਵ ਉਸ ਹੀ ਰੋਹ ਵਿੱਚ ਬਹਿਣਾ ਸ਼ੁਰੂ ਕਰ ਦਿੰਦੇ ਹਾਂ। ਇਹ ਦੁਨੀਆ ਦਾ ਮੋਹ ਹੈ, ਦੁਨੀਆ ਦਾ ਪਿਆਰ ਹੈ, ਜਿਹੜਾ ਹਰ ਇੱਕ ਨੂੰ ਬਾਰ-ਬਾਰ ਦੇਹ ਦੇ ਬੰਧਨਾਂ ਵਿੱਚ ਖਿੱਚ ਕੇ ਲਿਆਉਂਦਾ ਹੈ। ਸੋ ਜਿਤਨਾ ਚਿਰ ਮਾਇਆ ਦਾ ਮੋਹ ਸਾਡੇ ਅੰਦਰੋਂ ਨਹੀਂ ਨਿਕਲਦਾ, ਇਹ ਰਚਨਾ ਦਾ ਪਿਆਰ ਸਾਡੇ ਅੰਦਰੋਂ ਨਹੀਂ ਨਿਕਲਦਾ, ਉਤਨਾ ਚਿਰ ਬੇਸ਼ੱਕ ਉਹ ਪਰਮਾਤਮਾ ਹਰ ਇੱਕ ਦੇ ਅੰਦਰ ਬੈਠਾ ਹੈ। ਅਸੀਂ ਕਦੇ ਵੀ ਮਾਲਕ ਨੂੰ ਮਿਲ ਨਹੀਂ ਸਕਦੇ। ਇਸੇ ਵਾਸਤੇ ਗੁਰੂ ਨਾਨਕ ਸਾਹਿਬ ਨੇ ਕਿਹਾ ਸੀ, ਨਾਨਕ ਹਉਮੈ ਰੋਗ ਬੁਰੇ, ਜਹਾਂ ਦੇਖਾਂ ਤਾਂ ਏਕਾ ਬੇਦਨ। ਗੁਰੂ ਸਾਹਿਬ ਕਹਿੰਦੇ ਹਉਮੈ ਦੀ ਬੜੀ ਬੁਰੀ ਬਿਮਾਰੀ ਹੈ। ਜਿੱਧਰ ਵੀ ਆਪ ਦੁਨੀਆ ਵਿੱਚ ਨਜ਼ਰ ਮਾਰਦੇ ਹਨ, ਸਭ ਦੁਨੀਆ ਦੇ ਜੀਵ ਆਪ ਨੂੰ ਇੱਕੋ ਬਿਮਾਰੀ ਵਿੱਚ ਫਸੇ ਹੋਏ ਨਜ਼ਰ ਆਉਂਦੇ ਹਨ। ਉਹ ਮੈਂ ਮੇਰੀ ਦੀ ਬਿਮਾਰੀ ਹੈ, ਖੁਦੀ ਸੈਲਫ ਔਰ ਈਗੋ ਦੀ ਬਿਮਾਰੀ ਹੈ। ਸੋ ਜਿਤਨਾ ਚਿਰ ਇਹ ਬਿਮਾਰੀ ਅੰਦਰੋਂ ਦੂਰ ਨਹੀਂ ਹੁੰਦੀ, ਮਾਲਕ ਨੂੰ ਕਿਸ ਤਰ੍ਹਾਂ ਮਿਲ ਸਕਦੇ ਹਾਂ। ਇਹ ਆਪਣਾ ਮਨ ਹੈ ਜਿਹੜਾ ਰਚਨਾ ਦੇ ਮੋਹ ਵਿੱਚ ਫਸਿਆ ਹੋਇਆ ਹੈ, ਰਚਨਾ ਦੇ ਪਿਆਰ ਵਿੱਚ ਫਸਿਆ ਹੋਇਆ ਹੈ। ਕਹਿ ਲਓ ਆਤਮਾ ਔਰ ਪਰਮਾਤਮਾ ਦੇ ਦਰਮਿਆਨ ਸਾਡੇ ਮਨ ਦੀ ਰੁਕਾਵਟ ਹੈ। ਜੋ ਮਨ ਇਸ ਰਚਨਾ ਦੇ ਅੰਦਰ ਆ ਕੇ ਕਰਮ ਕਰਦਾ ਹੈ, ਉਸ ਦਾ ਨਤੀਜਾ ਮੈਂ ਇਸ ਕੀਤੀ ਸੀ ਸਾਡੀ ਆਤਮਾ ਨੂੰ ਦੇਣਾ ਪੈਂਦਾ ਹੈ। ਸੋ ਜਿਤਨਾ ਚਿਰ ਆਤਮਾ ਮਨ ਦੇ ਪੰਜੇ ਤੋਂ ਆਜ਼ਾਦ ਨਹੀਂ ਹੁੰਦੀ, ਨਾ ਇਹ ਆਪਣੇ ਆਪ ਨੂੰ ਪਹਿਚਾਨਣ ਦੇ ਕਾਬਲ ਬਣਦੀ ਹੈ, ਨਾ ਜਾ ਕੇ ਆਪਣੇ ਅਸਲ ਨੂੰ ਮਿਲਣ ਦੇ ਕਾਬਲ ਬਣਦੀ ਹੈ। ਸੋ ਜੋ ਵੀ ਅਸੀਂ ਕੋਸ਼ਿਸ਼ ਕਰਨੀ ਹੈ, ਰੂਹ ਔਰ ਮਨ ਦੀ ਗੱਠ ਖੋਲ੍ਹਣ ਦੀ ਕੋਸ਼ਿਸ਼ ਕਰਨੀ ਹੈ, ਆਪਣੇ ਆਪ ਨੂੰ ਪਹਿਚਾਨਣ ਦੀ ਕੋਸ਼ਿਸ਼ ਕਰਨੀ ਹੈ, ਮਨ ਔਰ ਮਾਇਆ ਦੇ ਦਾਇਰੇ ਤੋਂ ਪਾਰ ਜਾਣ ਦੀ ਕੋਸ਼ਿਸ਼ ਕਰਨੀ ਹੈ, ਜਾਂ ਕਹਿ ਲਓ ਹਉਮੈ ਦੀ ਰੁਕਾਵਟ ਆਪਣੇ ਅੰਦਰੋਂ ਦੂਰ ਕਰਨ ਦੀ ਕੋਸ਼ਿਸ਼ ਕਰਨੀ ਹੈ। ਫਿਰ ਹੀ ਅਸੀਂ ਆਪਣੇ ਅੰਦਰੋਂ ਵਾਪਸ ਜਾ ਕੇ ਮਾਲਕ ਨੂੰ ਮਿਲ ਸਕਦੇ ਹਾਂ। ਅਸੀਂ ਕਿਉਂ ਇਸ ਦੁਨੀਆ ਦੇ ਮੋਹ ਔਰ ਪਿਆਰ ਵਿੱਚ ਫਸੇ ਹੋਏ ਹਾਂ? ਗੁਰੂ ਸਾਹਿਬ ਅੱਗੇ ਇਸ਼ਾਰਾ ਕਰਦੇ ਹਨ, ਅੰਤਰ ਅਲਖ ਨਾ ਜਾਈ ਲਖਿਆ, ਵਿੱਚ ਪੜਦਾ ਹਉਮੈ ਪਾਈ, ਮਾਇਆ ਮੋਹੇ ਸਭ ਜਗ ਸੋਇਆ, ਇਹੋ ਭਰਮ ਕਹੋ ਕਿਉਂ ਜਾਈ। ਗੁਰੂ ਸਾਹਿਬ ਕਹਿੰਦੇ ਸਭ ਦੁਨੀਆ ਦੇ ਜੀਵ, ਕਿਉਂਕਿ ਕੋਈ ਕੋਟਲ ਮੇ ਕੋ ਹੋਊਗਾ ਜਿਹੜਾ ਜਾਗਦਾ ਹੋਊਗਾ, ਸਭ ਦੁਨੀਆ ਦੇ ਜੀਵ ਆਪ ਫਰਮਾਉਂਦੇ ਹਨ ਮਾਇਆ ਦੇ ਜਾਲ ਵਿੱਚ ਫਸ ਕੇ ਮੋਹ ਦੀ ਮਿੱਠੀ ਨੀਂਦ ਸੁੱਤੇ ਹੋਏ ਹਨ। ਮਾਲਕ ਦਾ ਕਿਸੇ ਨੂੰ ਪਤਾ ਨਹੀਂ ਹੈ, ਮਾਲਕ ਦੀ ਭਗਤੀ ਤਰਫ ਕਿਸੇ ਦਾ ਧਿਆਨ ਹੀ ਨਹੀਂ ਜਾਂਦਾ। ਇਹਨਾਂ ਵਿਸ਼ਿਆਂ, ਵਕਾਰਾਂ, ਸ਼ਰਾਬਾਂ, ਕਬਾਬਾਂ, ਕੌਮਾਂ, ਮਜ਼ਹਬਾਂ, ਮੁਲਕਾਂ ਦੇ ਝਗੜਿਆਂ ਤੋਂ ਕਿਸੇ ਨੂੰ ਫੁਰਸਤ ਹੀ ਨਹੀਂ ਮਿਲਦੀ। ਇਤਨੀ ਦੁਨੀਆ ਦੇ ਜੀਵ ਇੰਦਰੀਆਂ ਦੇ ਭੋਗਾਂ, ਵਿਸ਼ਿਆਂ, ਵਕਾਰਾਂ ਦੇ ਗੁਲਾਮ ਬਣੇ ਬੈਠੇ ਹਨ। ਹੋਰ ਤਾਂ ਹੋਰ ਆਪਣੀ ਮੌਤ ਨੂੰ ਵੀ ਭੁੱਲੇ ਬੈਠੇ ਹਨ। ਰੋਜ਼ ਦੇਖਦੇ ਹਾਂ ਸਾਡੇ ਸਾਥੀ ਸਾਡਾ ਸਾਥ ਛੱਡੀ ਜਾ ਰਹੇ ਹਨ। ਇੱਕ ਇੱਕ ਦੇ ਸਾਥ ਹੋ ਕੇ ਖੁਦ ਸ਼ਮਸ਼ਾਨ ਭੂਮੀ ਤੇ ਛੱਡ ਕੇ ਆਉਂਦੇ ਹਾਂ। ਅੱਖਾਂ ਨਾਲ ਦੇਖਦੇ ਹਾਂ, ਕਿਸੇ ਚੀਜ਼ ਨੇ ਉਹਦਾ ਸਾਥ ਨਹੀਂ ਦਿੱਤਾ। ਫਿਰ ਵੀ ਮਨ ਵਿੱਚ ਵਹਿਮ ਰਹਿ ਜਾਂਦਾ ਹੈ, ਖਿਆਲ ਰਹਿ ਜਾਂਦਾ ਹੈ, ਸ਼ਾਇਦ ਉਹ ਬਦਕਿਸਮਤ ਸੀ ਜਿਹੜਾ ਕੁਛ ਵੀ ਇਕੱਠਾ ਕਰਕੇ ਨਾਲ ਨਹੀਂ ਲਿਜਾ ਸਕਿਆ। ਅਸੀਂ ਸ਼ਾਇਦ ਸਭ ਕੁਛ ਹੀ ਇਕੱਠਾ ਕਰਕੇ ਸਾਥ ਲੈ ਜਾਵਾਂਗੇ। ਇਸ ਵਾਸਤੇ ਮਹਾਤਮਾ ਗਫਲਤ ਦੀ ਨੀਂਦ ਤੋਂ ਬੇਦਾਰ ਕਰਦੇ ਹਨ। ਜ਼ਰਾ ਸੋਚ ਕੇ ਦੇਖੋ, ਇਸ ਰਚਨਾ ਚੋਂ ਕਿਹੜੀ ਚੀਜ਼ ਤੁਹਾਡੇ ਨਾਲ ਜਾਂਦੀ ਹੈ? ਜੋ ਕੁਛ ਵੀ ਅੱਖਾਂ ਨਾਲ ਦੇਖਦੇ ਹਾਂ ਸਭ ਭਰਮ ਹੈ, ਸਭ ਨੇ ਨਾਸ਼ ਹੋ ਜਾਣਾ ਹੈ, ਸਭ ਨੇ ਫਨਾ ਹੋ ਜਾਣਾ ਹੈ। ਇਸੇ ਵਾਸਤੇ ਗੁਰੂ ਸਾਹਿਬ ਨੇ ਕਿਹਾ ਸੀ, ਮਾਤਾ ਪਿਤਾ ਮਾਇਆ ਦੇਸ ਰੋਗੀ, ਰੋਗੀ ਕੁਟੰਬ ਸੰਜੋਗੀ। ਸਭ ਦੇ ਉੱਪਰ ਅਗਰ ਜ਼ਿੰਦਗੀ ਵਿੱਚ ਸਾਡੇ ਤੇ ਆਸਾਨ ਹੈ, ਸਾਡੇ ਮਾਤਾ ਪਿਤਾ ਦਾ ਆਸਾਨ ਹੈ। ਉਹ ਸਾਨੂੰ ਕੇਵਲ ਜਨਮ ਹੀ ਨਹੀਂ ਦਿੰਦੇ, ਸਾਡੀ ਪਰਵਰਿਸ਼ ਵੀ ਕਰਦੇ ਹਨ। ਔਰ ਪਰਵਰਿਸ਼ ਵਾਸਤੇ ਕਿਤਨੇ ਕਿਤਨੇ ਦੁੱਖ ਮੁਸੀਬਤਾਂ, ਦੁਨੀਆ ਦੇ ਤਾਨੇ ਮਿਹਣੇ ਉਹਨਾਂ ਨੂੰ ਸਾਡੇ ਵਾਸਤੇ ਸਹਿਣੇ ਪੈਂਦੇ ਹਨ।
ਲੇਕਿਨ ਗੁਰੂ ਨਾਨਕ ਸਾਹਿਬ ਕਹਿੰਦੇ ਉਹ ਵੀ ਤੁਹਾਡੀ ਕੋਈ ਸਹਾਇਤਾ ਨਹੀਂ ਕਰ ਸਕਦੇ। ਉਹਨਾਂ ਨਾਲ ਵੀ ਤੁਹਾਡੇ ਲੈਣੇ ਦੇਣੇ ਦਾ ਹਿਸਾਬ ਹੈ, ਤੁਹਾਡੇ ਗਰਜ਼ਾਂ ਦਾ ਪਿਆਰ ਹੈ, ਔਰ ਹੋਰ ਤੁਹਾਡੀ ਦੇਹ ਨੇ ਵੀ ਤੁਹਾਡਾ ਸਾਥ ਨਹੀਂ ਦੇਣਾ। ਜਿਤਨਾ ਵੀ ਸਾਡਾ ਦੁਨੀਆ ਦਾ ਅੱਜ ਤਲਕ ਹੈ ਇਹ ਸਰੀਰ ਦੇ ਕਾਰਨ ਹੈ। ਜਿਤਨਾ ਚਿਰ ਆਪਾਂ ਸਰੀਰ ਵਿੱਚ ਬੈਠਦੇ ਹਾਂ ਸਭ ਕੁਝ ਸਾਨੂੰ ਆਪਣਾ ਨਜ਼ਰ ਆਉਂਦਾ ਹੈ, ਹਰ ਇੱਕ ਨੂੰ ਅਸੀਂ ਆਪਣਾ ਬਣਾਈ ਬੈਠੇ ਹਾਂ। ਲੇਕਿਨ ਜਦੋਂ ਸਰੀਰ ਦਾ ਸਾਥ ਛੁੱਟ ਜਾਂਦਾ ਹੈ ਹਰ ਇੱਕ ਚੀਜ਼ ਤੋਂ ਆਪਾਂ ਲਾ ਤਲਕ ਹੋ ਕੇ ਖੜੇ ਹੋ ਜਾਂਦੇ ਹਾਂ। ਸੋ ਗੁਰੂ ਨਾਨਕ ਸਾਹਿਬ ਕਹਿੰਦੇ ਸੋਚ ਕੇ ਦੇਖੋ ਇਹ ਸਰੀਰ ਤੁਹਾਡਾ ਹੈ, ਇਹ ਤਾਂ ਕਾਲ ਦਾ ਪਿੰਜਰਾ ਹੈ, ਕਿਰਾਏ ਦਾ ਮਕਾਨ ਹੈ, ਪਰਾਇਆ ਮਕਾਨ ਹੈ। ਕਿਸੇ ਨੂੰ 60 ਸਾਲ ਵਾਸਤੇ ਮਿਲਿਆ, ਕਿਸੇ ਨੂੰ 80-90 ਸਾਲ ਵਾਸਤੇ ਮਿਲਿਆ। ਜਿਤਨੇ ਜਿਤਨੇ ਸਵਾਸ ਮਾਲਕ ਨੇ ਬਖਸ਼ੇ ਹਨ ਭੁਗਤਣ ਤੋਂ ਬਾਅਦ ਸਭ ਨੇ ਇੱਥੇ ਦੇਹ ਛੱਡ ਕੇ ਚਲੀ ਜਾਣੀ ਹੈ। ਕੋਈ ਅਗਨੀ ਦੇ ਸਪੁਰਦ ਕਰਕੇ ਚਲੇ ਜਾਂਦਾ ਹੈ ਵਿਚਾਰਾ, ਕੋਈ ਮਿੱਟੀ ਦੇ ਸਪੁਰਦ ਕਰਕੇ ਚਲੇ ਜਾਂਦਾ ਹੈ। ਜਦੋਂ ਇਹ ਦੇਹ ਹੀ ਕਿਸੇ ਦਾ ਸਾਥ ਨਹੀਂ ਦਿੰਦੀ ਔਰ ਕਿਹੜੀ ਦੁਨੀਆ ਦੀ ਚੀਜ਼ ਸਾਡਾ ਸਾਥ ਦੇ ਸਕਦੀ ਹੈ। ਇਸ ਵਾਸਤੇ ਆਪ ਫਰਮਾਉਂਦੇ ਹਨ ਇਹ ਰੋਗੀ ਹੈ, ਇਹ ਮੈਲ ਹੈ, ਇਹਨੇ ਨਾਸ਼ ਹੋ ਜਾਣਾ ਹੈ। ਰੋਗੀ ਸਗਲ ਸੰਸਾਰਾ, ਸਾਰੀ ਦੁਨੀਆ ਰੋਗੀ ਹੈ, ਸਭ ਦੁਨੀਆ ਨੇ ਨਾਸ਼ ਹੋ ਜਾਣਾ ਹੈ। ਇਸੇ ਵਾਸਤੇ ਆਸਾ ਦੀ ਵਾਰ ਵਿੱਚ ਗੁਰੂ ਸਾਹਿਬ ਨੇ ਸਮਝਾਇਆ ਸੀ ਕੂੜ ਕੂੜੇ ਨਿਉ ਲੱਗਾ ਵਿਸਰਿਆ ਕਰਤਾਰ, ਕਿਸ ਨਾਲ ਕੀਜੇ ਦੋਸਤੀ ਸਭ ਜਗ ਚੱਲਣ ਹਾ। ਇਹ ਸਰੀਰ ਵੀ ਕੂੜ ਹੈ, ਇਹ ਵੀ 60-70 ਸਾਲ ਤੋਂ ਬਾਅਦ ਇੱਥੇ ਹੀ ਛੱਡ ਜਾਣਾ ਹੈ। ਔਰ ਇਹਦੇ ਅੰਦਰ ਬੈਠ ਕੇ ਜਿਸ ਰਚਨਾ ਦੇ ਮੋਹ ਔਰ ਪਿਆਰ ਵਿੱਚ ਫਸੇ ਹੋਏ ਹਾਂ ਉਹ ਵੀ ਕੂੜ ਹੈ, ਉਹਨੇ ਵੀ ਨਾਸ਼ ਹੋ ਜਾਣਾ ਹੈ। ਸਾਡਾ ਹਮੇਸ਼ਾ ਇਸ ਕੂੜ ਦੇ ਮੋਹ ਨਾਲ ਹੀ ਮੋਹ ਰਹਿੰਦਾ ਹੈ, ਕੂੜ ਨਾਲ ਹੀ ਪਿਆਰ ਰਹਿੰਦਾ ਹੈ ਔਰ ਉਸ ਅਸਲ ਪਰਮਾਤਮਾ ਨੂੰ, ਆਪਣੇ ਅਸਲ ਨੂੰ ਭੁੱਲੇ ਬੈਠੇ ਹਾਂ। ਗੁਰੂ ਸਾਹਿਬ ਕਹਿੰਦੇ ਅੱਛੀ ਤਰ੍ਹਾਂ ਨਜ਼ਰ ਮਾਰ ਕੇ ਦੇਖੋ ਦੁਨੀਆ ਅੰਦਰ ਕੋਈ ਚੀਜ਼ ਤੁਹਾਡੀ ਭਗਤੀ, ਤੁਹਾਡੇ ਪਿਆਰ, ਤੁਹਾਡੀ ਮੁਹੱਬਤ ਦੇ ਕਾਬਲ ਨਹੀਂ ਹੈ, ਕਿਉਂਕਿ ਸਭ ਨੇ ਤੁਹਾਡਾ ਸਾਥ ਛੱਡ ਜਾਣਾ ਹੈ। ਸੋ ਜਿਹੜੀ ਚੀਜ਼ ਸਾਡੀ ਆਪਣੀ ਹੈ ਉਹਦੇ ਨਾਲ ਅਸੀਂ ਪਿਆਰ ਨਹੀਂ ਕਰਦੇ, ਉਹਨੂੰ ਅਸੀਂ ਆਪਣਾ ਸਮਝਦੇ ਨਹੀਂ, ਆਪਣੀ ਬਣਾਉਣ ਦੀ ਕੋਸ਼ਿਸ਼ ਨਹੀਂ ਕਰਦੇ। ਜਿਹੜੀਆਂ ਸਾਡੀਆਂ ਸ਼ਕਲਾਂ ਪਦਾਰਥ ਬਣ ਨਹੀਂ ਸਕਦੀਆਂ ਉਹਨਾਂ ਨੂੰ ਅਸੀਂ ਆਪਣਾ ਸਮਝੀ ਬੈਠੇ ਹਾਂ, ਉਹਨਾਂ ਨਾਲ ਪਿਆਰ ਪਾਈ ਬੈਠੇ ਹਾਂ, ਉਹਨਾਂ ਨੂੰ ਆਪਣੀ ਬਣਾਉਣ ਦੀ ਕੋਸ਼ਿਸ਼ ਵਿੱਚ ਲੱਗੇ ਹੋਏ ਹਾਂ। ਇਸ ਵਾਸਤੇ ਸਭ ਦੁਨੀਆ ਦੇ ਜੀਵ ਅਸੀਂ ਮਾਇਆ ਦੇ ਜਾਲ ਵਿੱਚ ਫਸੇ ਹੋਏ ਹਾਂ, ਮਾਇਆ ਦੇ ਮੋਹ ਵਿੱਚ ਫਸੇ ਹੋਏ ਹਾਂ। ਇਸੇ ਵਾਸਤੇ ਗੁਰੂ ਸਾਹਿਬ ਕਹਿੰਦੇ ਇਹ ਹਉਮੈ ਹੈ ਜਿਸ ਕਰਕੇ ਅਸੀਂ ਆਪਣੇ ਅੰਦਰੋਂ ਉਸ ਪਰਮਾਤਮਾ ਨੂੰ ਮਿਲ ਨਹੀਂ ਸਕਦੇ। ਸੋ ਜਿਤਨਾ ਚਿਰ ਇਹ ਬਿਮਾਰੀ ਸਾਡੇ ਅੰਦਰੋਂ ਦੂਰ ਨਹੀਂ ਹੋਵੇਗੀ, ਰਚਨਾ ਦਾ, ਮਾਇਆ ਦਾ ਮੋਹ ਔਰ ਪਿਆਰ ਸਾਡੇ ਅੰਦਰੋਂ ਨਹੀਂ ਨਿਕਲੇਗਾ, ਉਤਨਾ ਚਿਰ ਆਤਮਾ ਕਿਸ ਤਰ੍ਹਾਂ ਜਾ ਕੇ ਆਪਣੇ ਅਸਲ ਨੂੰ ਮਿਲ ਸਕਦੀ ਹੈ। ਮਾਇਆ ਮੋਹ ਸਭ ਜਗ ਸੋਇਆ, ਇਹੋ ਭਰਮ ਕਹੋ ਕਿਉ ਜਾਈ। ਇੱਕ ਸੰਗਤ ਇਕਤ ਗ੍ਰਹਿ ਬਸਤੇ, मेले बात न करते पाई। ਗੁਰੂ ਸਾਹਿਬ ਕਹਿੰਦੇ ਦੇਖੋ ਕਿਤਨੇ ਦੁੱਖ ਦੀ ਗੱਲ ਹੈ, ਦੋਨੋਂ ਇਕੱਠੇ ਰਹਿੰਦੇ ਹਨ, ਇੱਕੋ ਘਰ ਵਿੱਚ ਰਹਿੰਦੇ ਹਨ, ਹਮੇਸ਼ਾ ਇਕੱਠੇ ਰਹਿੰਦੇ ਹਨ, ਫਿਰ ਕਦੇ ਆਪਸ ਵਿੱਚ ਦੀ ਮਿਲਾਪ ਨਹੀਂ ਹੁੰਦਾ। ਆਤਮਾ ਵੀ ਇਸੇ ਸਰੀਰ ਦੇ ਅੰਦਰ ਹੈ, ਪਰਮਾਤਮਾ ਵੀ ਇਸੇ ਸਰੀਰ ਦੇ ਅੰਦਰ ਹੈ। ਨਾ ਕਦੇ ਆਤਮਾ ਨੇ ਪਰਮਾਤਮਾ ਦੇ ਦਰਸ਼ਨ ਕੀਤੇ, ਨਾ ਕਦੇ ਆਤਮਾ ਸੁਹਾਗਣ ਹੋਈ। ਇਸ ਦਾ ਕਾਰਨ ਕੀ ਹੈ? ਕਿਉਂਕਿ ਆਤਮਾ ਔਰ ਪਰਮਾਤਮਾ ਦੇ ਦਰਮਿਆਨ ਹਉਮੈ ਦੀ ਰੁਕਾਵਟ ਹੈ, ਮਨ ਦੀ ਰੁਕਾਵਟ ਹੈ। ਇਹ ਮਨ ਹੀ ਤਾਂ ਹੈ ਜਿਸ ਦੇ ਤਾਬੇ ਹੋ ਕੇ ਅੱਜ ਭਰਾ ਭਰਾ ਦਾ ਦੁਸ਼ਮਣ ਹੈ, ਕੌਮ ਕੌਮ ਦੀ ਦੁਸ਼ਮਣ ਹੈ, ਮਜ਼ਹਬ ਮਜ਼ਹਬ ਦਾ ਦੁਸ਼ਮਣ ਹੈ, ਮੁਲਕ ਮੁਲਕ ਦਾ ਦੁਸ਼ਮਣ ਹੈ। ਅਖਬਾਰਾਂ ਪੜ੍ਹ ਕੇ ਦੇਖ ਲਓ, ਰੇਡੀਓ ਸੁਣ ਕੇ ਦੇਖ ਲਓ, ਕਿਸ ਤਰ੍ਹਾਂ ਲੋਕ ਇੱਕ ਦੂਸਰੇ ਦੇ ਖੂਨ ਦੇ ਪਿਆਸੇ ਹੋਏ ਬੈਠੇ ਹਨ। ਇਹ ਮਨ ਹੈ ਜਿਹੜਾ ਹਰ ਇੱਕ ਨੂੰ ਦਿਨ ਰਾਤ ਉਂਗਲੀਆਂ ਤੋਂ ਟਪਾਉਣ ਲੱਗਾ ਹੋਇਆ ਹੈ। ਜਿਤਨਾ ਚਿਰ ਇਸ ਮਨ ਦੀ ਰੁਕਾਵਟ ਨੂੰ ਅਸੀਂ ਆਪਣੇ ਰਸਤੇ ਚੋਂ ਦੂਰ ਨਹੀਂ ਕਰਦੇ, ਬੇਸ਼ੱਕ ਉਹ ਮਾਲਕ ਹਰ ਇੱਕ ਦੇ ਅੰਦਰ ਹੈ, ਅਸੀਂ ਕਿਸ ਤਰ੍ਹਾਂ ਵਾਪਸ ਜਾ ਕੇ ਪਰਮਾਤਮਾ ਨੂੰ ਮਿਲ ਸਕਾਂਗੇ। एक बस एक संगत एकत गृह बसते, मिल बात न करते पाई। एक वस्त्र बिन पंच दुहले, ओ वस्त्र गोचर ठाई।
ਗੁਰੂ ਸਾਹਿਬ ਕਹਿੰਦੇ ਇੱਕ ਚੀਜ਼ ਤੋਂ ਬਗੈਰ ਸਾਡੇ ਮਗਰ 5 ਦੁਸ਼ਮਣ ਲੱਗੇ ਹੋਏ ਹਨ। ਉਹਨਾਂ ਦੇ ਹੱਥੋਂ ਅਸੀਂ ਹਜ਼ਾਰਾਂ ਕਿਸਮ ਦੇ ਦਿਨ ਰਾਤ ਦੁੱਖ ਔਰ ਮੁਸੀਬਤਾਂ ਉਠਾਉਣ ਲੱਗੇ ਹੋਏ ਹਾਂ। ਜਿਸ ਵਕਤ ਤੁਹਾਨੂੰ ਪਤਾ ਹੈ ਘਰ ਵਾਲਾ ਸੁੱਤਾ ਹੁੰਦਾ ਹੈ, ਚੋਰਾਂ ਡਾਕੂਆਂ ਦਾ ਰਾਜ ਹੈ, ਜੋ ਮਰਜ਼ੀ ਉਹਦੇ ਘਰ ਚੋਂ ਲੁੱਟ ਕੇ ਲੈ ਜਾਣ। ਜਦੋਂ ਘਰ ਵਾਲਾ ਜਾਗ ਪੈਂਦਾ ਹੈ, ਚੋਰ ਔਰ ਡਾਕੂ ਕਦੇ ਉਸਦੇ ਨਜ਼ਦੀਕ ਨਹੀਂ ਆਉਂਦੇ। ਇਸੇ ਤਰ੍ਹਾਂ ਜਿਤਨਾ ਚਿਰ ਸਾਡਾ ਇਸ ਰਚਨਾ ਨਾਲ ਪਿਆਰ ਹੈ, ਇਸ ਮਾਇਆ ਨਾਲ ਪਿਆਰ ਹੈ, ਇਤਨਾ ਅਰਸਾ ਅਸੀਂ ਵੀ ਆਪਣੇ ਘਰ ਦੇ ਵੱਲੋਂ ਸੁੱਤੇ ਹੋਏ ਹਾਂ ਔਰ ਸਾਨੂੰ ਇਹ ਕਾਮ ਕ੍ਰੋਧ ਲੋਭ ਮੋਹ ਹੰਕਾਰ ਲੁੱਟਣ ਲੱਗੇ ਹੋਏ ਹਨ। ਸਾਡਾ ਘਰ ਲੁੱਟਿਆ ਜਾ ਰਿਹਾ ਹੈ। ਔਰ ਜਦੋਂ ਸਾਡਾ ਖਿਆਲ ਅੰਦਰੋਂ ਸ਼ਬਦ ਦੇ ਨਾਲ ਜੁੜ ਜਾਵੇਗਾ, ਨਾਮ ਦੇ ਨਾਲ ਜੁੜ ਜਾਵੇਗਾ, ਉਸ ਅਗੋਚਰ ਵਸਤੂ ਦੇ ਨਾਲ ਜੁੜ ਜਾਵੇਗਾ, ਅਸੀਂ ਜਨਮਾਂ ਦੇ ਸੁੱਤੇ ਹੋਏ ਜਾਗ ਪੈਂਦੇ ਹਾਂ ਔਰ ਇਹ ਸਾਡੇ ਅੰਦਰੋਂ ਕਾਮ ਵੀ ਨਿਕਲ ਜਾਂਦਾ ਹੈ, ਕ੍ਰੋਧ ਵੀ ਨਿਕਲ ਜਾਂਦਾ ਹੈ, ਲੋਭ ਮੋਹ ਹੰਕਾਰ ਹੀ ਨਿਕਲ ਜਾਂਦਾ ਹੈ। ਜਿਹੜੀ ਚੀਜ਼ ਸਾਨੂੰ ਮਨ ਜਿਨ੍ਹਾਂ ਦੇ ਤਾਬੇ ਹੋ ਕੇ ਮਨ ਕਰਮ ਕਰਦਾ ਹੈ, ਉਹ ਚੀਜ਼ਾਂ ਕਮਜ਼ੋਰੀਆਂ ਇੰਦਰੀਆਂ ਸਾਡੇ ਅੰਦਰੋਂ ਭੋਗ ਨਿਕਲ ਜਾਂਦੇ ਹਨ। ਸਾਡਾ ਕਰਮਾਂ ਦਾ ਸਿਲਸਿਲਾ ਤੇ ਆਪੇ ਹੀ ਆਹਿਸਤਾ ਆਹਿਸਤਾ ਖਤਮ ਹੋਣਾ ਸ਼ੁਰੂ ਹੋ ਜਾਂਦਾ ਹੈ। ਇਸ ਵਾਸਤੇ ਗੁਰੂ ਨਾਨਕ ਸਾਹਿਬ ਪਿਆਰ ਨਾਲ ਸਮਝਾਉਂਦੇ ਹਨ ਕਿ ਜਿਤਨਾ ਚਿਰ ਤੁਸੀਂ ਆਪਣੇ ਖਿਆਲ ਨੂੰ ਅੰਦਰੋਂ ਸ਼ਬਦ ਦੇ ਨਾਲ ਨਹੀਂ ਜੋੜੋਗੇ, ਨਾਮ ਦੇ ਨਾਲ ਨਹੀਂ ਜੋੜੋਗੇ, ਉਤਨਾ ਅਰਸਾ ਤੁਹਾਡੇ ਅੰਦਰੋਂ ਮਾਇਆ ਦਾ ਮੋਹ ਨਹੀਂ ਨਿਕਲ ਸਕਦਾ, ਮਾਇਆ ਦਾ ਪਿਆਰ ਨਹੀਂ ਨਿਕਲ ਸਕਦਾ। ਜਿਤਨਾ ਮਰਜ਼ੀ ਹਟ ਕਰਮਾਂ ਦੇ ਜ਼ਰੀਏ, ਡਿਸਿਪਲਿਨ ਦੇ ਜ਼ਰੀਏ ਤੁਸੀਂ ਮਨ ਨੂੰ ਦੁਨੀਆ ਚੋਂ ਕੱਢਣ ਦੀ ਕੋਸ਼ਿਸ਼ ਕਰ ਲਓ, ਤੁਸੀਂ ਕਦੇ ਕਾਮਯਾਬ ਨਹੀਂ ਹੋ ਸਕਦੇ। ਤੁਸੀਂ ਮਨ ਤੇ ਟੈਂਪਰੇਰੀ ਰਿਲੀਫ ਹਾਸਲ ਕਰ ਲਵੋਗੇ, ਜਦੋਂ ਫਿਰ ਮਨ ਦਾ ਜ਼ੋਰ ਪਵੇਗਾ ਉਂਗਲੀਆਂ ਤੇ ਨਚਾਉਣਾ ਸ਼ੁਰੂ ਕਰ ਦੇਵੇਗਾ। ਲੇਕਿਨ ਜਦੋਂ ਤੁਸੀਂ ਸ਼ਬਦ ਦੇ ਨਾਲ ਜੋੜ ਦਿਓਗੇ, ਨਾਮ ਦੇ ਨਾਲ ਜੋੜ ਦਿਓਗੇ, ਇਹਦਾ ਇੰਦਰੀਆਂ ਦੇ ਭੋਗਾਂ ਵਿਸ਼ਿਆਂ ਵਕਾਰਾਂ ਵੱਲੋਂ ਆਪਣੇ ਆਪ ਹੀ ਖਿਆਲ ਨਿਕਲ ਜਾਂਦਾ ਹੈ। ਕਿਉਂਕਿ ਇਹ ਲਜ਼ਤ ਦਾ ਆਸ਼ਕ ਹੈ। ਜਿਤਨਾ ਚਿਰ ਇਸ ਨੂੰ ਦੁਨੀਆ ਦੇ ਮੋਹ ਔਰ ਪਿਆਰ ਤੋਂ ਉੱਚਾ ਸੱਚਾ ਪਿਆਰ ਨਹੀਂ ਮਿਲਦਾ, ਇਹ ਦੁਨੀਆ ਦਾ ਮੋਹ, ਦੁਨੀਆ ਦਾ ਪਿਆਰ ਕਦੇ ਛੱਡਣ ਨੂੰ ਤਿਆਰ ਨਹੀਂ ਹੁੰਦਾ। ਉਹ ਕਿਸ ਚੀਜ਼ ਦੀ ਲਜ਼ਤ ਹੈ, ਉਹ ਕਿਸ ਚੀਜ਼ ਦਾ ਪਿਆਰ ਹੈ? ਉਹ ਸ਼ਬਦ ਦੀ ਲਜ਼ਤ ਹੈ, ਨਾਮ ਦੀ ਲਜ਼ਤ ਹੈ। ਇਸੇ ਵਾਸਤੇ ਗੁਰੂ ਸਾਹਿਬ ਨੇ ਕਿਹਾ ਸੀ, ਨਾਮ ਮਿਲੇ ਮਨ ਤ੍ਰਿਪਤੀਏ, ਬਿਨ ਨਾਮੇ ਤਿਰਗ ਜੀਵਾ। ਇਹ ਸਾਡਾ ਮਨ ਜਿਹੜਾ ਵਿਸ਼ਿਆਂ ਵਕਾਰਾਂ ਵਿੱਚ ਫਸ ਕੇ ਹਿਰਨ ਦੀ ਤਰ੍ਹਾਂ ਦਿਨ ਰਾਤ ਭਟਕਦਾ ਔਰ ਤੜਫਦਾ ਫਿਰਦਾ ਹੈ, ਜਿਸ ਵਕਤ ਇਸ ਨੂੰ ਅੰਮ੍ਰਿਤ ਰੂਪੀ ਨਾਮ ਮਿਲ ਜਾਵੇਗਾ, ਇਹਦੇ ਅੰਦਰ ਤ੍ਰਿਪਤ ਆ ਜਾਵੇਗੀ, ਇਹਦੇ ਅੰਦਰ ਸ਼ਾਂਤੀ ਆ ਜਾਵੇਗੀ। ਅਗਰ ਦੇਹ ਵਿੱਚ ਬੈਠ ਕੇ ਤੁਸੀਂ ਉਸ ਅੰਮ੍ਰਿਤ ਨੂੰ ਹੀ ਨਹੀਂ ਪੀਤਾ, ਗੁਰੂ ਸਾਹਿਬ ਕਹਿੰਦੇ ਤੁਹਾਡਾ ਆਉਣਾ ਹੀ ਤਿਲ ਗਿਆ ਹੈ। ਤੁਹਾਡੇ ਦੇਹ ਵਿੱਚ ਆਉਣ ਦਾ ਪਰਪਸ ਕੀ ਹੈ? ਦੇਹ ਵਿੱਚ ਆਉਣ ਦਾ ਮਕਸਦ ਕੀ ਹੈ? ਉਸ ਅੰਮ੍ਰਿਤ ਨੂੰ ਕਿਉਂ ਪੀ ਕੇ ਮਨ ਦੁਨੀਆ 'ਚੋਂ ਸਾਡੇ ਅੰਦਰ ਤ੍ਰਿਪਤ ਔਰ ਸ਼ਾਂਤੀ ਆ ਜਾਂਦੀ ਹੈ। ਗੁਰੂ ਸਾਹਿਬ ਕਹਿੰਦੇ ਹਰ ਹਰ ਨਾਮ ਅੰਮ੍ਰਿਤ ਰਸ ਮਿੱਠਾ। ਉਹ ਜਿਹੜਾ ਅੰਮ੍ਰਿਤ ਹੈ ਉਸ ਦੀ ਲਜ਼ਤ ਬਹੁਤ ਮਿੱਠੀ ਹੈ, ਬਹੁਤ ਮਿੱਠੀ। ਇਸੇ ਵਾਸਤੇ ਕਹਿੰਦੇ ਹਨ ਕਿ ਜਿਹੜੇ ਪੁੱਤਰਾਂ ਧੀਆਂ ਦੇ ਪਿਆਰ ਮਿੱਠੇ ਲੱਗਦੇ ਸਨ, ਧਨ ਦੌਲਤ ਦੀ ਲਜ਼ਤ ਮਿੱਠੀ ਲੱਗਦੀ ਸੀ, ਕੌਮਾਂ ਮਸਮਾਂ ਮੁਲਕਾਂ ਦੀ ਝਗੜੇ ਜਾਂ ਮਾਨ ਵਡਿਆਈ ਮਿੱਠੀ ਲੱਗਦੀ ਸੀ, ਸ਼ਰਾਬਾਂ ਕਬਾਬਾਂ ਦੀਆਂ ਲਜ਼ਤਾਂ ਮਿੱਠੀਆਂ ਲੱਗਦੀਆਂ ਸੀ, ਉਹ ਸਾਰੀਆਂ ਫਿੱਕੀਆਂ ਲੱਗਣੀਆਂ ਸ਼ੁਰੂ ਹੋ ਜਾਣਗੀਆਂ। ਜਿਸ ਨੂੰ ਹੀਰੇ ਜਵਾਹਰਾਤ ਮਿਲਦੇ ਹਨ, ਫਿਰ ਕਿਉਂ ਕੌਡੀਆਂ ਮਗਰ ਦਰਬਦਰ ਠੋਕਰਾਂ ਖਾਂਦੇ ਹਨ। ਲੜਕੀਆਂ ਗੁੱਡੀਆਂ ਪਟੋਲਿਆਂ ਨਾਲ ਉਤਨਾ ਅਰਸਾ ਖੇਲਦੀਆਂ ਹਨ ਜਿਤਨਾ ਚਿਰ ਉਹਨਾਂ ਦੀ ਸ਼ਾਦੀ ਨਹੀਂ ਹੁੰਦੀ। ਸੋ ਉਹ ਜਿਹੜਾ ਸ਼ਬਦ ਔਰ ਨਾਮ ਹੈ, ਉਸ ਦੀ ਜਿਹੜੀ ਅਟੈਚਮੈਂਟ ਹੈ, ਉਹ ਹਮੇਸ਼ਾ ਵਾਸਤੇ ਦੁਨੀਆ ਦੀ ਤਰਫੋਂ ਸਾਨੂੰ ਡਿਟੈਚ ਕਰਨਾ ਸ਼ੁਰੂ ਕਰ ਦਿੰਦੀ ਹੈ। ਇਸੇ ਵਾਸਤੇ ਗੁਰੂ ਸਾਹਿਬ ਕਹਿੰਦੇ ਗੁਰ ਕਾ ਸ਼ਬਦ ਆਪ ਫਰਮਾਉਂਦੇ ਹਨ ਕਿ ਗੁਰ ਕਾ ਸ਼ਬਦ ਮਹਾਰਸ ਮਿੱਠਾ। ਜਿਸ ਸ਼ਬਦ ਦੇ ਨਾਲ ਗੁਰਮੁਖ ਸਾਡੇ ਖਿਆਲ ਨੂੰ ਜੋੜਦੇ ਹਨ, ਉਹਨੂੰ ਮਹਾਰਸ ਮਿੱਠਾ ਕਹਿੰਦੇ ਹਨ ਕਿ ਉਸ ਲਜ਼ਤ ਨੂੰ ਤਾਂ ਕਦੇ ਕੋਈ ਬਿਆਨ ਹੀ ਨਹੀਂ ਕਰ ਸਕਦਾ। ਸੋ ਕੇਵਲ ਅਟੈਚਮੈਂਟ ਹੀ ਸਾਡੇ ਅੰਦਰ ਡਿਟੈਚਮੈਂਟ ਪੈਦਾ ਕਰ ਸਕਦੀ ਹੈ। ਡਿਟੈਚਮੈਂਟ ਕਦੇ ਕਿਸੇ ਅੰਦਰ ਅਟੈਚਮੈਂਟ ਪੈਦਾ ਨਹੀਂ ਕਰ ਸਕਦੀ। ਅਗਰ ਕਿਸੇ ਲੜਕੀ ਨੂੰ ਸ਼ਾਦੀ ਕਰਨ ਤੋਂ ਪਹਿਲਾਂ ਸਮਝਾਈਏ, ਦੇਖ ਬੇਟਾ ਤੇਰੀ ਸ਼ਾਦੀ ਦੀ ਤਾਰੀਖ ਬੜੀ ਨਜ਼ਦੀਕ ਆ ਗਈ ਹੈ, ਹੁਣ ਤੂੰ ਮਾਤਾ ਪਿਤਾ ਨੂੰ ਭੁੱਲ, ਭੈਣਾਂ ਭਰਾਵਾਂ ਨੂੰ ਭੁੱਲ, ਸਕੀਆਂ ਸਹੇਲੀਆਂ ਨੂੰ ਭੁੱਲ, ਤੱਕ ਤੇਰੀ ਸ਼ਾਦੀ ਕਰੀਏ, ਉਹ ਸਾਰੀ ਉਮਰ ਲੱਗੀ ਰਹੇ, ਕਦੇ ਕਾਮਯਾਬ ਨਹੀਂ ਹੋ ਜਾਂਦੀ। ਜਦੋਂ ਮਾਤਾ ਪਿਛਾਦੀ ਹੋ ਜਾਂਦੀ ਹੈ, ਪਤੀ ਨਾਲ ਪਿਆਰ ਪੈਦਾ ਹੋ ਜਾਂਦਾ ਹੈ, ਮਾਤਾ ਪਿਤਾ ਭੁੱਲ ਜਾਂਦੇ ਹਨ, ਭੈਣ ਭਾਈ ਭੁੱਲ ਜਾਂਦੇ ਹਨ, ਸਕੀਆਂ ਸਹੇਲੀਆਂ ਭੁੱਲ ਜਾਂਦੀਆਂ ਹਨ। ਇੱਕ ਆਦਮੀ ਦਾ ਪਿਆਰ ਸਭ ਦੁਨੀਆ ਦਾ ਮੋਹ ਔਰ ਪਿਆਰ ਉਹਦੇ ਅੰਦਰੋਂ ਕੱਢ ਦਿੰਦਾ ਹੈ। ਇਸੇ ਤਰ੍ਹਾਂ ਇੱਕ ਸ਼ਬਦ ਦੀ ਲਜ਼ਤ, ਇੱਕ ਸ਼ਬਦ ਦਾ ਪਿਆਰ ਸਾਡੇ ਅੰਦਰੋਂ ਸਭ ਰਚਨਾ ਦਾ ਮੋਹ, ਸਭ ਰਚਨਾ ਦਾ ਪਿਆਰ ਕੱਢ ਦਿੰਦਾ ਹੈ। ਇਸ ਵਕਤ ਸਾਡਾ ਮਨ ਅੱਖਾਂ ਪਿੱਛੋਂ ਉਤਰ ਕੇ ਨੀਚੇ ਇੰਦਰੀਆਂ ਦੇ ਭੋਗਾਂ ਦੀ ਲਜ਼ਤ ਵਿੱਚ ਲੱਗਾ ਹੋਇਆ ਹੈ।
ਜਦੋਂ ਅਸੀਂ ਸਿਮਰਨ ਔਰ ਧਿਆਨ ਦੇ ਜ਼ਰੀਏ ਅੱਖਾਂ ਪਿੱਛੇ ਲਿਆ ਕੇ ਸ਼ਬਦ ਦੀ ਲਜ਼ਤ ਦੇਣੀ ਹੈ, ਨਾਮ ਦੀ ਲਜ਼ਤ ਦੇਣੀ ਹੈ, ਉਸ ਲਜ਼ਤ ਨੂੰ ਪਾ ਕੇ ਇਹਦਾ ਜਿਹੜਾ ਰੁਖ ਹੈ ਉਹ ਉੱਪਰ ਦੀ ਤਰਫ ਹੋ ਜਾਂਦਾ ਹੈ ਔਰ ਉਹ ਰੁਖ ਉੱਪਰ ਦੀ ਤਰਫ ਹੋਣਾ ਸ਼ੁਰੂ ਹੋ ਜਾਂਦਾ ਹੈ। ਜਦੋਂ ਉਸ ਲਜ਼ਤ ਨੂੰ ਪਾ ਕੇ ਮਨ ਬ੍ਰਹਮ ਤਿਰਕੁਟੀ ਆਪਣੇ ਟਿਕਾਣੇ ਤੇ ਪਹੁੰਚ ਜਾਂਦਾ ਹੈ, ਆਤਮਾ ਆਪਣੇ ਆਪ ਹੀ ਉਸਦੇ ਪੰਜੇ ਤੋਂ ਆਜ਼ਾਦ ਹੋ ਜਾਂਦੀ ਹੈ। ਇਸੇ ਵਾਸਤੇ ਗੁਰੂ ਸਾਹਿਬ ਕਹਿੰਦੇ ਹਨ ਕਿ ਸ਼ਬਦ ਦੀ ਕਮਾਈ ਕਰਨ ਦੇ ਨਾਲ ਸਾਡੇ ਰੂਹ ਔਰ ਮਨ ਦੀ ਗੱਠ ਖੁੱਲ੍ਹ ਜਾਂਦੀ ਹੈ, ਕਿਉਂਕਿ ਉਸ ਸ਼ਬਦ ਦੀ ਲਜ਼ਤ ਹਾਸਲ ਕਰਕੇ ਮਨ ਵਾਪਸ ਬ੍ਰਹਮ ਤਿਰਕੁਟੀ ਆਪਣੇ ਟਿਕਾਣੇ ਤੇ ਆ ਜਾਂਦਾ ਹੈ, ਆਤਮਾ ਉਸਦੇ ਪੰਜੇ ਤੋਂ ਆਜ਼ਾਦ ਹੋ ਜਾਂਦੀ ਹੈ। ਅਸੀਂ ਆਪੇ ਜਿਤਨੇ ਵੀ ਸਾਡੇ ਕਰਮ ਹਨ ਇਹ ਇਨਫੈਕਟਿਵ ਹੋ ਜਾਂਦੇ ਹਨ, ਇਹ ਸਾਡੀ ਆਤਮਾ ਨੂੰ ਫਿਰ ਵਾਪਸ ਖਿੱਚ ਕੇ ਰਚਨਾ ਅੰਦਰ ਲਿਆ ਨਹੀਂ ਸਕਦੇ। ਕਹਿ ਲਓ ਕਰਮਾਂ ਦਾ ਸਿਲਸਿਲਾ ਖਤਮ ਹੋ ਜਾਂਦਾ ਹੈ, ਜਾਂ ਕਰਮਾਂ ਦੀ ਅੱਗ ਲੱਗ ਜਾਂਦੀ ਹੈ, ਜਾਂ ਕਰਮ ਬਰਨ ਹੋ ਜਾਂਦੇ ਹਨ। ਕਬੀਰ ਸਾਹਿਬ ਨੇ ਕਿਹਾ ਸੀ, ਜਬ ਹੀ ਨਾਮ ਹਿਰਦੇ ਧਰਿਓ ਪਇਓ ਪਾਪ ਕਾ ਨਾਸ਼, ਜੈਸੇ ਚਿੰਗੀ ਆਗ ਕੀ ਪੜੀ ਪੁਰਾਣੀ ਕਾਸ਼। ਕਿਤਨਾ ਵੀ ਖੁਸ਼ਕ ਕਾਸ ਢੇਰ ਤੁਸੀਂ ਲਿਆ ਕੇ ਕਿਉਂ ਨਾ ਇਕੱਠਾ ਕਰ ਲਓ, ਇੱਕ ਅੱਗ ਦਾ ਚਿੰਗਿਆੜਾ ਤੁਹਾਡੇ ਸਾਰੇ ਕਾਸ ਨੂੰ ਜਾਲ ਕੇ ਰਾਖ ਸੁਆਹ ਕਰ ਦਿੰਦਾ ਹੈ। ਕਿਤਨੇ ਵੀ ਸਾਖਤ ਪੁਰਸ਼ਾਂ ਦੇ ਪੈੜੇ ਖੋਟੇ ਪਾਪ ਔਰ ਕਰਮ ਕਿਉਂ ਨਾ ਹੋ, ਉਹ ਜਿਹੜੀ ਸ਼ਬਦ ਔਰ ਨਾਮ ਦੀ ਕਮਾਈ ਹੈ ਉਹ ਸਾਰਿਆਂ ਕਰਮਾਂ ਦਾ ਸਿਲਸਿਲਾ ਖਤਮ ਕਰ ਦਿੰਦੀ ਹੈ। ਗੁਰੂ ਨਾਨਕ ਸਾਹਿਬ ਵੀ ਆਪਣੀ ਬਾਣੀ ਵਿੱਚ ਇਹੋ ਮਿਸਾਲ ਦਿੰਦੇ ਹਨ ਕਿ ਲੱਕੜਾਂ ਦਾ ਢੇਰ ਲਿਆ ਕੇ ਤੁਸੀਂ ਕਿਤਨਾ ਵੀ ਕਿਉਂ ਨਾ ਇਕੱਠਾ ਕਰ ਲਓ, ਲੇਕਿਨ ਗੁਰਮੁਖਾਂ ਕੋਲ ਜਾ ਕੇ ਇੱਕ ਚੰਗਿਆੜਾ ਵੀ ਤੁਸੀਂ ਨਾਮ ਦਾ ਲੈ ਲਵੋ, ਉਹ ਵੀ ਸਾਰੀਆਂ ਲੱਕੜਾਂ ਨੂੰ ਜਾਲ ਕੇ ਰਾਖ ਸੁਆਹ ਕਰ ਦਿੰਦਾ ਹੈ। ਸੋ ਜਿਹੜੀ ਚੀਜ਼ ਕਰਮਾਂ ਦਾ ਸਿਲਸਿਲਾ ਖਤਮ ਕਰਦੀ ਹੈ ਉਹ ਸਿਰਫ ਸ਼ਬਦ ਦੀ ਕਮਾਈ ਹੈ, ਉਹ ਸਿਰਫ ਨਾਮ ਦੀ ਕਮਾਈ ਹੈ। ਇਸ ਵਾਸਤੇ ਆਪ ਫਰਮਾਉਂਦੇ ਹਨ ਕਿ ਗੁਰਮੁਖਾਂ ਕੋਲ ਜਾ ਕੇ ਉਸ ਸ਼ਬਦ ਦੇ ਨਾਲ ਖਿਆਲ ਜੋੜਨਾ ਹੈ, ਉਸ ਨਾਮ ਦੇ ਨਾਲ ਖਿਆਲ ਜੋੜਨਾ ਹੈ। ਸਵਾਮੀ ਜੀ ਨੇ ਕਿਹਾ ਸੀ, ਸ਼ਬਦ ਕਰਮ ਕੀ ਰੇਖ ਕਟਾਏ, ਸ਼ਬਦ ਸੇ ਜਾਏ ਮਿਲਾਏ। ਇਹ ਜਿਹੜੀ ਸ਼ਬਦ ਦੀ ਕਮਾਈ ਹੈ ਇਹ ਕਰਮਾਂ ਦਾ ਸਿਲਸਿਲਾ ਹਮੇਸ਼ਾ ਵਾਸਤੇ ਖਤਮ ਕਰ ਦਿੰਦੀ ਹੈ। ਇਸੇ ਵਾਸਤੇ ਗੁਰੂ ਨਾਨਕ ਸਾਹਿਬ ਕਹਿੰਦੇ, ਸਤਿਗੁਰ ਪੁਰਖ ਅੰਮ੍ਰਿਤਸਰ ਵੱਡ ਭਾਗੀ ਨਾਵਣ ਆਏ। ਸਤਿਗੁਰ ਪੁਰਖਾਂ ਦੀ ਜਿਹੜੀ ਸੰਗਤ ਔਰ ਸੋਭਤ ਹੈ ਉਹ ਅੰਮ੍ਰਿਤ ਦੇ ਸਰੋਵਰ ਵਿੱਚ ਇਸ਼ਨਾਨ ਕਰਨਾ ਹੈ। ਇਹ ਕਿਹੜਾ ਅੰਮ੍ਰਿਤ ਦਾ ਸਰੋਵਰ ਹੈ ਜਿੱਥੇ ਕਊਬਾ ਜਾਂਦਾ ਹੈ, ਨਹਾ ਕੇ ਹੰਸ ਬਣ ਕੇ ਆ ਜਾਂਦਾ ਹੈ। ਅਸੀਂ ਮਨਮੁਖ ਲੋਕ ਜਾਂਦੇ ਹਾਂ, ਗੁਰਮੁਖ ਬਣ ਕੇ ਆ ਜਾਂਦੇ ਹਾਂ, ਲੇਕਿਨ ਗੁਰੂ ਸਾਹਿਬ ਕਹਿੰਦੇ ਕੋਈ ਭਾਗਾਂ ਵਾਲਾ ਜੀਵ ਹੈ, ਉਹ ਖੁਸ਼ਕਿਸਮਤ ਜੀਵ ਹੈ ਜਿਹੜਾ ਦੁਨੀਆ ਦੀ ਲੋਕ ਲਾਜ ਦੀ ਪਰਵਾਹ ਨਾ ਕਰਦਾ ਹੋਇਆ ਇਸ ਸਰੋਵਰ ਵਿੱਚ ਆ ਕੇ ਇਸ਼ਨਾਨ ਕਰਦਾ ਹੋਵੇਗਾ। ਉਹਨਾਂ ਨੂੰ ਕੀ ਫਾਇਦਾ ਮਿਲਦਾ ਹੈ? ਉੱਥੇ ਜਨਮ ਜਨਮ ਕੀ ਮਲ ਉਤਰੇ ਨਿਰਮਲ ਨਾਮ ਦੜਾਏ। ਜਿਹੜੇ ਉਹਨਾਂ ਦੇ ਸਤਸੰਗ ਵਿੱਚ ਆ ਕੇ ਸ਼ਬਦ ਔਰ ਨਾਮ ਦੀ ਕਮਾਈ ਕਰਦੇ ਹਨ, ਉਹਨਾਂ ਦੀਆਂ ਜਨਮਾਂ ਦੀਆਂ ਮਨ ਤੋਂ ਮੈਲਾਂ ਉਤਰ ਜਾਂਦੀਆਂ ਹਨ, ਆਤਮਾ ਨਿਰਮਲ ਹੋ ਜਾਂਦੀ ਹੈ, ਪਿਓਰ ਹੋ ਜਾਂਦੀ ਹੈ, ਪਵਿੱਤਰ ਹੋ ਜਾਂਦੀ ਹੈ। ਸੋ ਜਿਹੜੀ ਚੀਜ਼ ਕਰਮਾਂ ਦਾ ਸਿਲਸਿਲਾ ਖਤਮ ਕਰਦੀ ਹੈ, ਗੁਰੂ ਸਾਹਿਬਾਨ ਕਹਿੰਦੇ ਕੇਵਲ ਸ਼ਬਦ ਦੀ ਕਮਾਈ ਹੈ, ਕੇਵਲ ਨਾਮ ਦੀ ਕਮਾਈ ਹੈ। ਕਿਉਂਕਿ ਅਸੀਂ ਨਾਮ ਦੀ ਕਮਾਈ ਨਹੀਂ ਕਰਦੇ, ਇਸ ਵਾਸਤੇ ਜਨਮਾਂ ਦੇ ਸੁੱਤੇ ਹੋਏ ਹਾਂ। ਇਸੇ ਵਾਸਤੇ ਗੁਰੂ ਸਾਹਿਬ ਨੇ ਕਿਹਾ ਸੀ, ਸ਼ਬਦ ਨਾ ਜਾਣੇ ਸੋ ਅੰਧੇ ਬੋੜਾ, ਉਹ ਕਿਤਾਏ ਸੰਸਾਰਾ। ਜਿਨ੍ਹਾਂ ਨੇ ਇਨਸਾਨ ਦਾ ਜਾਮਾ ਹਾਸਲ ਕਰਕੇ ਉਸ ਸ਼ਬਦ ਦੀ ਲਜ਼ਤ ਹਾਸਲ ਨਹੀਂ ਕੀਤੀ, ਉਹ ਅੰਨੇ ਵੀ ਹਨ, ਉਹ ਬੋਲੇ ਵੀ ਹਨ। ਅੰਨੇ ਕਿਉਂ ਹਨ? ਕਿ ਉਹ ਦੁਨੀਆ ਵੱਲੋਂ ਤਾਂ ਅੱਖਾਂ ਵਾਲੇ ਬਣੇ ਬੈਠੇ ਹਨ, ਮਾਲਕ ਵੱਲੋਂ ਅੰਨੇ ਹੋਏ ਬੈਠੇ ਹਨ। ਉਹ ਬੋਲੇ ਕਿਉਂ ਹਨ? ਕਿ ਜੋ ਉਹ ਬਾਂਗੇ ਅਸਮਾਨੀ ਕਲਾਮੇ ਇਲਾਹੀ, ਮਾਲਕ ਦੀ ਤਰਫੋਂ ਦਰਗਾਹ ਤੋਂ ਆਕਾਸ਼ਬਾਣੀ ਆ ਰਹੀ ਹੈ, ਉਹ ਨਿਰਮਲ ਨਾਦ ਸਾਡੇ ਅੰਦਰ ਤੁਨਕਾਰਾਂ ਦੇ ਰਹੀ ਹੈ, ਉਸ ਬਾਂਗ ਨੂੰ ਨਹੀਂ ਸੁਣਦੇ, ਉਸ ਨਿਰਮਲ ਨਾਦ ਨੂੰ, ਸ਼ਬਦ ਦੀ ਆਵਾਜ਼ ਨੂੰ ਆਪਣੇ ਅੰਦਰੋਂ ਨਹੀਂ ਪਕੜਦੇ। ਸੋ ਉਹਨਾਂ ਦੇ ਇਹਨਾਂ ਕੰਨਾਂ ਦਾ ਫਾਇਦਾ ਕੀ ਹੈ, ਇਹਨਾਂ ਅੱਖਾਂ ਦਾ ਫਾਇਦਾ ਕੀ ਹੈ? ਉਹਨਾਂ ਤੇ ਇਨਸਾਨ ਦੇ ਜਾਮੇ ਨੂੰ ਫਜ਼ੂਲ ਗੱਲਾਂ ਵਿੱਚ ਫਸ ਕੇ ਜ਼ਾਇਆ ਕਰ ਦਿੱਤਾ। ਇਸ ਵਾਸਤੇ ਮਹਾਤਮਾ ਉਹ ਸੱਚੇ ਸ਼ਬਦ ਦੀ ਮਹਿਮਾ ਕਰਦੇ ਹਨ, ਉਹ ਸੱਚੇ ਨਾਮ ਦੀ ਮਹਿਮਾ ਕਰਦੇ ਹਨ। एक बस्त बिन पंच दुहले, ओ बस्त गोचर ठाई, जिसका ग्रह तिन दिया ताला, कुंजी गोर सो पाई, अनक पाव करे नहीं पावे, बिन सतगुर शरणाई।
ਹੁਣ ਮਨ ਵਿੱਚ ਖਿਆਲ ਪੈਦਾ ਹੁੰਦਾ ਹੈ, ਜਿਸ ਸ਼ਬਦ ਦੀ ਗੁਰੂ ਸਾਹਿਬ ਨੇ ਇਤਨੀ ਮਹਿਮਾ ਕੀਤੀ ਹੈ, ਜਿਸ ਨਾਮ ਦੀ ਇਤਨੀ ਵਡਿਆਈ ਕੀਤੀ ਹੈ, ਜਿਸ ਨੂੰ ਅਸੀਂ ਹਾਸਲ ਕਰਕੇ ਮਨ ਨੂੰ ਨਿਰਮਲ ਪਿਓਰ ਔਰ ਪਵਿੱਤਰ ਕਰ ਲੈਂਦੇ ਹਾਂ, ਹਉਮੈ ਦੀ ਬਿਮਾਰੀ ਨੂੰ ਆਪਣੇ ਰਸਤੇ ਚੋਂ ਦੂਰ ਕਰ ਲੈਂਦੇ ਹਾਂ, ਆਤਮਾ ਔਰ ਪਰਮਾਤਮਾ ਦੇ ਦਰਮਿਆਨ ਦੀਆਂ ਰੁਕਾਵਟਾਂ ਖਤਮ ਕਰ ਦਿੰਦੇ ਹਾਂ, ਆਤਮਾ ਜਿਸ ਦੇ ਜ਼ਰੀਏ ਵਾਪਸ ਜਾ ਕੇ ਪਰਮਾਤਮਾ ਨੂੰ ਮਿਲ ਜਾਂਦੀ ਹੈ, ਉਹ ਸ਼ਬਦ ਔਰ ਨਾਮ ਕਿੱਥੇ ਹੈ? ਕਿ ਗ੍ਰੰਥਾਂ ਪੋਥੀਆਂ ਚੋਂ ਮਿਲੇਗਾ, ਸਤਸੰਗਾਂ ਚੋਂ ਮਿਲੇਗਾ, ਮੰਦਰਾਂ ਮਸਤਾਂ ਗੁਰਦੁਆਰਿਆਂ ਚੋਂ ਮਿਲੇਗਾ? ਗੁਰੂ ਨਾਨਕ ਸਾਹਿਬ ਕਹਿੰਦੇ ਨਹੀਂ, ਜਿਸ ਕਾ ਗ੍ਰਹਿ ਤਿਨ ਦੀਆ ਤਾਲਾ ਕੁੰਜੀ ਗੁਰ ਸੋ ਪਾਈ। ਜਿਸ ਪਰਮਾਤਮਾ ਨੇ ਸਾਨੂੰ ਪੈਦਾ ਕੀਤਾ ਹੈ, ਉਹਨੇ ਨਾਮ ਰੂਪੀ ਦੌਲਤ ਸਾਡੇ ਅੰਦਰ ਸਾਡੀ ਖਾਤਰ ਰੱਖ ਕੇ ਉਸ ਦਾ ਭੇਦ ਗੁਰਮੁਖਾਂ ਦੇ ਹਵਾਲੇ ਕਰ ਦਿੱਤਾ ਹੈ। ਅਸੀਂ ਆਪਣੀ ਬੁੱਧੀ ਨਾਲ, ਅਕਲ ਦੇ ਨਾਲ, ਆਪਣੇ ਇਲਮ ਦੇ ਨਾਲ ਕਿਤਨੀ ਆਪਣੇ ਅੰਦਰੋਂ ਖੋਜ ਕਰਨ ਦੀ ਕੋਸ਼ਿਸ਼ ਕਰੀਏ, ਉਸ ਵਸਤੂ ਨੂੰ ਆਪਣੇ ਅੰਦਰੋਂ ਹਾਸਲ ਨਹੀਂ ਕਰ ਸਕਦੇ। ਜਿਤਨਾ ਚਿਰ ਅਸੀਂ ਗੁਰਮੁਖਾਂ ਦੀ ਸ਼ਰਨ ਹਾਸਲ ਨਹੀਂ ਕਰਦੇ, ਉਹਨਾਂ ਦੇ ਦੱਸੇ ਹੋਏ ਉਪਦੇਸ਼ ਉੱਤੇ ਨਹੀਂ ਚੱਲਦੇ। ਸੋ ਨਾਮ ਕਿਤੇ ਬਾਹਰ ਨਹੀਂ ਹੈ, ਉਹ ਸਾਡੇ ਸਰੀਰ ਦੇ ਅੰਦਰ ਹੈ, ਸਾਡੀ ਦੇਹ ਔਰ ਸਾਡੇ ਵਜੂਦ ਦੇ ਅੰਦਰ ਹੈ। ਇਸੇ ਵਾਸਤੇ ਗੁਰੂ ਸਾਹਿਬ ਨੇ ਕਿਹਾ ਸੀ, ਸਰੀਰੋਂ ਬਾਹਰ ਕੋ ਭਾਲਣ ਜਾਏ, ਨਾਮ ਨ ਲਏ ਬਹੁਤ ਵਗਾਰ ਦੁੱਖ ਪਾਏ। ਜਿਹੜੇ ਲੋਕ ਦੇਹ ਔਰ ਸਰੀਰ ਦੇ ਬਾਹਰੋਂ ਉਸ ਨਾਮ ਰੂਪੀ ਵਸਤੂ ਨੂੰ ਢੂੰਡਣ ਲੱਗੇ ਹੋਏ ਹਨ, ਉਹ ਤਾਂ ਵਗਾਰੀਆਂ ਵਾਂਗੂ ਆਪਣੇ ਕੀਮਤੀ ਵਕਤ ਨੂੰ ਜ਼ਾਇਆ ਕਰ ਰਹੇ ਹਨ। ਤੁਹਾਨੂੰ ਪਤਾ ਹੈ, ਵਗਾਰੀ ਮਿਹਨਤ ਵੀ ਕਰਦਾ ਹੈ, ਟੁੱਟ ਟੁੱਟ ਕੇ ਵੀ ਮਰ ਜਾਂਦਾ ਹੈ ਵਿਚਾਰਾ, ਖੂਨ ਪਸੀਨਾ ਵੀ ਇੱਕ ਕਰ ਲੈਂਦਾ ਹੈ, ਅਖੀਰ ਉਹਦੇ ਹੱਥ ਪੱਲੇ ਸ਼ਾਮ ਨੂੰ ਕੁਝ ਨਹੀਂ ਪੈਂਦਾ। ਇਸੇ ਤਰ੍ਹਾਂ ਅਗਰ ਅਸੀਂ ਉਸ ਸ਼ਬਦ ਨੂੰ ਬਾਹਰੋਂ ਢੂੰਡਦੇ ਰਹਾਂਗੇ, ਗ੍ਰੰਥਾਂ ਪੋਥੀਆਂ ਚੋਂ ਢੂੰਡਦੇ ਰਹਾਂਗੇ, ਸਤਸੰਗਾਂ ਮੰਦਰਾਂ ਮਸਤਾਂ ਗੁਰਦੁਆਰਿਆਂ ਚੋਂ ਢੂੰਡਦੇ ਰਹਾਂਗੇ, ਅਸੀਂ ਵੀ ਵਗਾਰੀਆਂ ਵਾਂਗੂ ਆਪਣੇ ਕੀਮਤੀ ਵਕਤ ਨੂੰ ਜ਼ਾਇਆ ਕਰਨ ਲੱਗੇ ਹੋਏ ਹਾਂ। ਕਿਉਂਕਿ ਵਸਤੂ ਕਹੀਂ ਢੂੰਡੇ ਕਹੀਂ, ਚੀਜ਼ ਕਿਸੇ ਦੇ ਅੰਦਰ, ਘਰ ਦੇ ਅੰਦਰ ਗੁੰਮ ਹੈ, ਅਸੀਂ ਢੂੰਡਣ ਲੱਗੇ ਹਾਂ ਸੜਕਾਂ ਤੇ ਬਾਜ਼ਾਰਾਂ ਤੇ, ਅਸੀਂ ਉਸ ਚੀਜ਼ ਨੂੰ ਪਾ ਕਿਸ ਤਰ੍ਹਾਂ ਸਕਦੇ ਹਾਂ? ਇਸ ਵਾਸਤੇ ਗੁਰੂ ਨਾਨਕ ਸਾਹਿਬ ਕਹਿੰਦੇ, ਉਹ ਸ਼ਬਦ ਕਿਤੇ ਬਾਹਰ ਨਹੀਂ, ਸਾਡੇ ਸਰੀਰ ਦੇ ਅੰਦਰ ਹੈ, ਸਾਡੀ ਦੇਹ ਵਜੂਦ ਦੇ ਅੰਦਰ ਹੈ। ਗ੍ਰੰਥਾਂ ਪੋਥੀਆਂ ਵੇਦਾਂ ਸ਼ਾਸਤਰਾਂ ਵਿੱਚ ਮਹਾਤਮਾ ਨੇ ਉਸ ਸ਼ਬਦ ਔਰ ਨਾਮ ਦੀ ਮਹਿਮਾ ਲਿਖੀ ਹੋਈ ਹੈ। ਇਹਨਾਂ ਨੂੰ ਪੜ੍ਹਨ ਦੇ ਨਾਲ ਉਸ ਨਾਮ ਦੀ ਕਮਾਈ ਕਰਨ ਦਾ ਤਰੀਕਾ ਔਰ ਸਾਧਨ ਪਤਾ ਲੱਗ ਜਾਂਦਾ ਹੈ, ਸ਼ੌਕ ਪੈਦਾ ਹੋ ਜਾਂਦਾ ਹੈ, ਪਿਆਰ ਪੈਦਾ ਹੋ ਜਾਂਦਾ ਹੈ। ਲੇਕਿਨ ਉਹ ਵਸਤੂ ਕਿਤੇ ਬਾਹਰੋਂ ਨਹੀਂ ਮਿਲਣੀ, ਵਸਤੂ ਸਰੀਰ ਦੇ ਅੰਦਰੋਂ ਮਿਲਣੀ ਹੈ, ਵਸਤੂ ਦੇਹ ਔਰ ਵਜੂਦ ਦੇ ਅੰਦਰੋਂ ਮਿਲਣੀ ਹੈ। ਅਸੀਂ ਇਸ ਨੁਕਤੇ ਔਰ ਪੁਆਇੰਟ 'ਤੇ ਭੁੱਲ ਜਾਂਦੇ ਹਾਂ। ਅਸੀਂ ਸੋਚਦੇ ਹਾਂ ਸ਼ਾਇਦ ਪੜ੍ਹਨ ਪੜ੍ਹਾਉਣ ਦੇ ਨਾਲ ਸਾਡਾ ਖਿਆਲ ਉਸ ਸ਼ਬਦ ਦੇ ਨਾਲ ਜੁੜ ਜਾਵੇਗਾ, ਉਸ ਨਾਮ ਦੇ ਨਾਲ ਜੁੜ ਜਾਵੇਗਾ। ਇਸ ਵਾਸਤੇ ਗੁਰੂ ਨਾਨਕ ਸਾਹਿਬ ਸਾਨੂੰ ਵਹਿਮਾਂ ਭਰਮਾਂ ਚੋਂ ਕੱਢਦੇ ਹਨ ਕਿ ਜੋ ਕੁਝ ਮਿਲਣਾ ਹੈ ਉਹ ਸਰੀਰ ਦੇ ਅੰਦਰੋਂ ਮਿਲਣਾ ਹੈ, ਦੇਹ ਔਰ ਵਜੂਦ ਦੇ ਅੰਦਰੋਂ ਮਿਲਣਾ ਹੈ। ਇਸੇ ਵਾਸਤੇ ਗੁਰੂ ਨਾਨਕ ਸਾਹਿਬ ਨੇ ਕਿਹਾ ਸੀ, ਸੱਚੇ ਸ਼ਬਦ ਸੱਚੀ ਪਤ ਹੋਈ, ਬਿਨ ਨਾਮੇ ਮੁਕਤ ਨਾ ਪਾਏ ਕੋਈ, ਬਿਨ ਸਤਿਗੁਰ ਕੋਈ ਨਾਮ ਨਾ ਪਾਏ, ਪ੍ਰਭ ਐਸੀ ਬਣਤ ਬਣਾਈ ਹੈ। ਕੇਵਲ ਸੱਚੇ ਸ਼ਬਦ ਦੀ ਕਮਾਈ ਕਰਕੇ ਸੱਚੀ ਇੱਜ਼ਤ ਕੇ ਮਾਲਿਕ ਦੇ ਮਿਲਣ ਦਾ ਫਖਰ ਹਾਸਲ ਕਰ ਸਕਦੇ ਹੋ। ਔਰ ਉਸ ਨਾਮ ਦੀ ਕਮਾਈ ਤੋਂ ਬਗੈਰ ਕੋਈ ਉਪਾਅ ਔਰ ਤਰੀਕਾ ਨਹੀਂ ਹੈ ਕਿ ਤੁਸੀਂ ਦੇਹ ਦੀਆਂ ਬੰਧਨਾਂ ਤੋਂ ਕਦੇ ਛੁਟਕਾਰਾ ਹਾਸਲ ਕਰ ਸਕੋ। ਔਰ ਉਸ ਨਾਮ ਦੀ ਕਮਾਈ ਕਰਨ ਵਾਸਤੇ ਤੁਹਾਨੂੰ ਗੁਰਮੁਖਾਂ ਕੋਲ ਜਾਣਾ ਪਵੇਗਾ, ਸਾਧੂ ਸੰਤਾਂ ਮਹਾਤਮਾ ਤੋਂ ਜਾਣਾ ਲਾਜ਼ਮ ਹੈ। ਕਿਸ ਵਾਸਤੇ? ਪ੍ਰਭ ਐਸੀ ਬਣਤ ਬਣਾਈ ਹੈ, ਮਾਲਿਕ ਨੇ ਆਪਣੇ ਮਿਲਣ ਦਾ ਕੁਦਰਤੀ ਕਾਨੂੰਨ ਰੱਖਿਆ ਹੋਇਆ ਹੈ। ਜਿਤਨਾ ਚਿਰ ਉਸ ਮਾਲਿਕ ਦੇ ਬਣਾਏ ਹੋਏ ਕੁਦਰਤੀ ਕਾਨੂੰਨ ਦੇ ਮੁਤਾਬਕ ਅਸੀਂ ਖੋਜ ਨਹੀਂ ਕਰਦੇ, ਉਤਨਾ ਚਿਰ ਅਸੀਂ ਭਗਤੀ ਆਪਣੀ ਜਸਤਜੂ ਅੰਦਰ ਕਾਮਯਾਬ ਕਿਸ ਤਰ੍ਹਾਂ ਹੋ ਸਕਦੇ ਹਾਂ। ਇਸੇ ਵਾਸਤੇ ਗੁਰੂ ਨਾਨਕ ਸਾਹਿਬ ਨੇ ਕਿਹਾ ਸੀ, ਸੰਤੋ ਗੁਰਮੁਖ ਪੂਰਾ ਪਾਈ, ਨਾਮੋ ਪੂਜ ਕਰਾਈ। ਕੋਈ ਮਾਲਕ ਦਾ ਭਗਤ ਔਰ ਪਿਆਰਾ ਮਿਲ ਜਾਵੇ, ਉਹ ਨਾਮ ਦੀ ਕਮਾਈ ਕਰਨ ਦਾ ਤਰੀਕਾ ਦੱਸ ਦੇਵੇ, ਤਾਂ ਅਸੀਂ ਮਾਲਕ ਦੀ ਭਗਤੀ ਕਰ ਸਕਦੇ ਹਾਂ, ਮਾਲਕ ਦੀ ਪੂਜਾ ਕਰ ਸਕਦੇ ਹਾਂ। ਅਨਕ ਉਪਾਵੇ ਕਰੇ ਨਹੀਂ ਪਾਵੇ, ਬਿਨ ਸਤਿਗੁਰ ਸਰਣਾਈ। ਜਿਨ ਕੇ ਬੰਧਨ ਕਾਟੇ ਸਤਿਗੁਰ, ਤਿਨ ਸਾਧ ਸੰਗਤ ਲਿਵ ਲਾਈ। ਹੁਣ ਗੁਰੂ ਸਾਹਿਬ ਫਰਮਾਉਂਦੇ ਹਨ ਕਿ ਮਾਲਕ ਦੇ ਭਗਤ ਔਰ ਪਿਆਰੇ ਉਹ ਨਾਮ ਰੂਪੀ ਦੌਲਤ ਸਾਨੂੰ ਕਿਸ ਤਰ੍ਹਾਂ ਦਿੰਦੇ ਹਨ। ਜਿਨ੍ਹਾਂ ਜਿਨ੍ਹਾਂ ਨੂੰ ਉਹ ਨਾਮ ਰੂਪੀ ਦੌਲਤ ਦੇਣਾ ਚਾਹੁੰਦੇ ਹਨ,
ਸਭ ਤੋਂ ਪਹਿਲਾਂ ਉਹਨਾਂ ਦੇ ਅੰਦਰ ਸਤਸੰਗ ਦਾ ਸ਼ੌਕ ਪੈਦਾ ਕਰਦੇ ਹਨ, ਆਪਣੀ ਸੰਗਤ ਔਰ ਸੋਬਤ ਦਾ ਪਿਆਰ ਪੈਦਾ ਕਰਦੇ ਹਨ, ਸਤਸੰਗ ਦਾ ਪਿਆਰ ਪੈਦਾ ਕਰਦੇ ਹਨ। ਕਿਉਂਕਿ ਮਹਾਤਮਾ ਦੇ ਸਤਸੰਗ ਵਿੱਚ ਆ ਕੇ ਹੀ ਉਹਨਾਂ ਨੂੰ ਸੋਝੀ ਆਉਂਦੀ ਹੈ, ਸਮਝ ਆਉਂਦੀ ਹੈ ਕਿ ਆਤਮਾ ਔਰ ਪਰਮਾਤਮਾ ਦਾ ਰਿਸ਼ਤਾ ਕੀ ਹੈ, ਆਤਮਾ ਔਰ ਪਰਮਾਤਮਾ ਦੇ ਦਰਮਿਆਨ ਰੁਕਾਵਟ ਕਿਸ ਚੀਜ਼ ਦੀ ਹੈ, ਔਰ ਉਹ ਜਿਹੜੀ ਰੁਕਾਵਟ ਹੈ ਉਹ ਕਿਸ ਤਰ੍ਹਾਂ ਸਾਡੇ ਰਸਤੇ 'ਚੋਂ ਦੂਰ ਹੁੰਦੀ ਹੈ। ਇਹ ਹਰ ਚੀਜ਼ ਦੀ ਜਿਹੜੀ ਸੋਝੀ ਔਰ ਸਮਝ ਗੁਰਮੁਖਾਂ ਦੇ ਸਤਸੰਗ ਵਿੱਚ ਆਵੇਗੀ। ਦੁਨੀਆ ਵਿੱਚ ਕਿਸ ਤਰ੍ਹਾਂ ਰਹਿਣਾ ਹੈ, ਕਿਸ ਤਰ੍ਹਾਂ ਦੁਨੀਆ ਵਿੱਚ ਰਹਿੰਦੇ ਹੋਏ ਫਰਜ਼ ਪੂਰੇ ਕਰਦੇ ਹੋਏ ਦੁਨੀਆ ਦੀਆਂ ਮੈਲਾਂ 'ਚ ਨਹੀਂ ਲਿਬੜਨਾ, ਹਰ ਚੀਜ਼ ਦੀ ਜਿਹੜੀ ਸਮਝ ਹੈ ਗੁਰਮੁਖਾਂ ਦੀ ਸੰਗਤ ਵਿੱਚ ਆ ਕੇ ਆਉਂਦੀ ਹੈ, ਗੁਰਮੁਖਾਂ ਦੀ ਸੋਭਤ ਵਿੱਚ ਆ ਕੇ ਆਉਂਦੀ ਹੈ। ਇਸੇ ਵਾਸਤੇ ਗੁਰੂ ਸਾਹਿਬ ਨੇ ਸਾਡੇ ਵੱਲੋਂ ਮਾਲਕ ਅੱਗੇ ਪ੍ਰਾਰਥਨਾ ਕੀਤੀ ਹੈ, ਗੋਬਿੰਦ ਜੀਓ ਸਤ ਸੰਗਤ ਮੇਲ ਹਰ ਧਿਆਈਏ। ਐ ਪਰਮਾਤਮਾ ਆਪਣੇ ਸਾਧੂ ਸੰਤਾਂ ਮਹਾਤਮਾ ਦੀ ਸੰਗਤ ਦੇ ਸੋਭਤ ਦੇ, ਤਾਂ ਕਿ ਤੇਰਾ ਪਤਾ ਲੱਗੇ, ਤੇਰੀ ਭਗਤੀ ਤਰਫ ਸਾਡਾ ਖਿਆਲ ਜਾਵੇ। ਇਸ ਵਾਸਤੇ ਮਹਾਤਮਾ ਇਤਨੀ ਸਤਸੰਗ ਤੇ ਜ਼ੋਰ ਦਿੰਦੇ ਹਨ। ਵੈਸੇ ਤਾਂ ਉਹ 3-4 ਗੱਲਾਂ ਹਨ, ਲੇਕਿਨ ਮਨ ਨੂੰ ਠੋਕਰ ਲੱਗਦੀ ਰਹੇ, ਮਨ ਨੂੰ ਕੋਈ ਰੋਜ਼ ਸਮਝਾਉਂਦਾ ਰਹੇ, ਤਾਂ ਥੋੜਾ ਬਹੁਤ ਕਿਤੇ ਸਾਡਾ ਖਿਆਲ ਮਾਲਕ ਦੇ ਭਗਤੀ ਤਰਫ ਜਾਂਦਾ ਹੈ। ਇਸ ਵਾਸਤੇ ਗੁਰੂ ਸਾਹਿਬ ਕਹਿੰਦੇ, ਜਿਨ੍ਹਾਂ ਜਿਨ੍ਹਾਂ ਜੀਵਾਂ ਨੂੰ ਮਾਲਕ ਨੇ ਜਾਂ ਗੁਰਮੁਖਾਂ ਨੇ ਮਾਲਕ ਦੇ ਭਗਤੀ ਵਿੱਚ ਲਗਾਉਣਾ ਹੈ, ਸਭ ਤੋਂ ਪਹਿਲਾਂ ਉਹਨਾਂ ਅੰਦਰ ਆਪਣੇ ਸਤਸੰਗ ਦਾ ਪਿਆਰ ਪੈਦਾ ਕਰਦੇ ਹਨ। ਜਿਨ ਕੇ ਬੰਧਨ ਕਾਟੇ ਸਤਿਗੁਰ, ਤਿਨ ਸਾਧ ਸੰਗਤ ਲਿਵ ਲਾਈ। ਪੰਚ ਜਨਾ ਮਿਲੇ ਮੰਗਲ ਗਾਇਆ, ਹਰ ਨਾਨਕ ਭੇਦ ਨ ਪਾਈ। ਜਿਸ ਵਕਤ ਫਿਰ ਉਹਨਾਂ ਗੁਰਮੁਖਾਂ ਦੀ ਸੰਗਤ ਔਰ ਸੋਭਤ ਵਿੱਚ ਜਾ ਕੇ ਅਸੀਂ ਮੰਗਲ ਗਾਉਂਦੇ ਹਾਂ, ਕਿ ਸ਼ਬਦ ਦੀ ਕਮਾਈ ਕਰਦੇ ਹਾਂ, ਨਾਮ ਦੀ ਕਮਾਈ ਕਰਦੇ ਹਾਂ, ਸਾਡੀ ਐਸੀ ਅਵਸਥਾ ਹੋ ਜਾਂਦੀ ਹੈ ਕਿ ਹਰ ਨਾਨਕ ਭੇਦ ਨਾ ਪਾਈ, ਕਿ ਸਾਡੇ ਅੰਦਰ ਔਰ ਪਰਮਾਤਮਾ ਦੇ ਅੰਦਰ ਕੋਈ ਵੀ ਭਿੰਨ ਔਰ ਭੇਦ ਨਹੀਂ ਰਹਿੰਦਾ। ਪਹਿਲਾਂ ਸਾਡੇ ਔਰ ਮਾਲਕ ਦੇ ਦਰਮਿਆਨ ਕਿਸ ਚੀਜ਼ ਦੀ ਰੁਕਾਵਟ ਸੀ, ਕਿਸ ਚੀਜ਼ ਦਾ ਭੇਦ ਸੀ? ਹਉਮੈ ਦੀ ਰੁਕਾਵਟ ਸੀ, ਖੁਦੀ ਸੈਲਫ ਔਰ ਈਗੋ ਦੀ ਰੁਕਾਵਟ ਸੀ, ਮਨ ਦੀ ਰੁਕਾਵਟ ਸੀ, ਕਾਮ ਕ੍ਰੋਧ ਲੋਭ ਮੋਹ ਹੰਕਾਰ ਦੀ ਰੁਕਾਵਟ ਸੀ। ਲੇਕਿਨ ਗੁਰਮੁਖਾਂ ਦੇ ਸਤਸੰਗ ਵਿੱਚ ਆ ਕੇ ਸ਼ਬਦ ਔਰ ਨਾਮ ਦੀ ਕਮਾਈ ਕਰਨ ਦੇ ਨਾਲ ਇਹ ਜੋ ਵੀ ਬਜਰ ਕਪਾਟ ਸਾਡੇ ਰਸਤੇ ਵਿੱਚ ਸੀ, ਜੋ ਵੀ ਰੁਕਾਵਟਾਂ ਸਾਡੇ ਰਸਤੇ ਵਿੱਚ ਸੀ, ਉਹ ਸਾਰੀਆਂ ਦੂਰ ਹੋ ਗਈਆਂ। ਸਾਡੀ ਆਤਮਾ ਨਿਰਮਲ ਹੋ ਗਈ, ਪਿਓਰ ਹੋ ਗਈ, ਪਵਿੱਤਰ ਹੋ ਗਈ, ਮਾਲਕ ਦੇ ਮਿਲਣ ਦੇ ਕਾਬਲ ਹੋ ਗਈ। ਸੋ ਗੁਰੂ ਸਾਹਿਬ ਕਹਿੰਦੇ, ਇਸ ਰਸਤੇ ਤੇ ਚੱਲਣ ਦੇ ਨਾਲ, ਸ਼ਬਦ ਦੀ ਕਮਾਈ ਕਰਨ ਦੇ ਨਾਲ ਸਾਡੇ ਔਰ ਮਾਲਕ ਦੇ ਦਰਮਿਆਨ ਕੋਈ ਵੀ ਭਿੰਨ ਔਰ ਭੇਦ ਨਹੀਂ ਰਹਿੰਦਾ। ਪੰਚ ਜਨਾ ਮਿਲੇ ਮੰਗਲ ਗਾਇਆ, ਹਰ ਨਾਨਕ ਭੇਦ ਨ ਪਾਈ। ਮੇਰੇ ਰਾਮ ਰਾਏ ਇਨ ਬਿਧ ਮਿਲੇ ਗੁਸਾਈ। ਪਹਿਲਾਂ ਸੇਵਕ ਨੇ ਗੁਰੂ ਸਾਹਿਬ ਅੱਗੇ ਸਵਾਲ ਕੀਤਾ ਸੀ, ਕਿਨ ਬਿਧ ਮਿਲੇ ਗੁਸਾਈ ਮੇਰੇ ਰਾਮ ਰਾਏ। ਸਤਿਗੁਰੂ ਤੁਸੀਂ ਕੋਈ ਤਰੀਕਾ ਦੱਸੋ, ਤੁਸੀਂ ਕੋਈ ਸਾਧਨ ਦੱਸੋ। ਸਾਡੀ ਬੁੱਧੀ, ਸਾਡੀ ਅਕਲ, ਸਾਡੀ ਖੋਜ ਇੱਥੇ ਕੁਛ ਨਹੀਂ ਕਰਦੀ, ਸਾਡੀ ਅਕਲ ਕੰਮ ਹੀ ਨਹੀਂ ਦਿੰਦੀ। ਸੋ ਗੁਰੂ ਸਾਹਿਬ ਨੇ ਬੜਾ ਸਿਸਟੇਮੈਟਿਕਲੀ ਸਾਨੂੰ ਸਮਝਾਇਆ ਕਿ ਉਹ ਪਰਮਾਤਮਾ ਕਿਤੇ ਬਾਹਰ ਨਹੀਂ ਹੈ, ਸਾਡੇ ਔਰ ਮਾਲਕ ਦੇ ਦਰਮਿਆਨ ਹਉਮੈ ਦੀ ਰੁਕਾਵਟ ਹੈ, ਔਰ ਇਹ ਹਉਮੈ ਦੀ ਰੁਕਾਵਟ ਜਿਹੜੀ ਹੈ ਇਹ ਨਾਮ ਦੀ ਕਮਾਈ ਕਰਨ ਨਾਲ ਦੂਰ ਹੋਣੀ ਹੈ। ਔਰ ਉਹ ਨਾਮ ਸਾਡੇ ਅੰਦਰ ਹੈ, ਔਰ ਉਸ ਨਾਮ ਦੀ ਕਮਾਈ ਕਰਨ ਦਾ ਤਰੀਕਾ ਗੁਰਮੁਖਾਂ ਤੋਂ ਪਤਾ ਲੱਗਦਾ ਹੈ, ਔਰ ਗੁਰਮੁਖ ਸਤਸੰਗ ਦੇ ਜ਼ਰੀਏ ਹੀ ਸਾਡੇ ਅੰਦਰ ਨਾਮ ਦੀ ਕਮਾਈ ਕਰਨ ਦਾ ਸ਼ੌਕ ਪੈਦਾ ਕਰਦੇ ਹਨ। ਔਰ ਐਸੇ ਗੁਰਮੁਖ ਮਾਲਕ ਦੀ ਦਇਆ ਮਿਹਰ ਬਖਸ਼ਿਸ਼ ਦੇ ਨਾਲ ਹੀ ਸਾਨੂੰ ਪ੍ਰਾਪਤ ਹੁੰਦੇ ਹਨ। ਹੁਣ ਸਭ ਕੁਝ ਗੁਰੂ ਸਾਹਿਬ ਸਮਝਾ ਕੇ ਹੁਣ ਸੇਵਕ ਕਹਿੰਦਾ ਹੈ, ਸਤਿਗੁਰੂ ਸਾਨੂੰ ਸੋਝੀ ਆ ਗਈ, ਸਮਝ ਆ ਗਈ ਕਿ ਹੁਣ ਮਾਲਕ ਦੇ ਮਿਲਣ ਦਾ ਤਰੀਕਾ ਕੀ ਹੈ, ਮਾਲਕ ਦੇ ਮਿਲਣ ਦਾ ਸਾਧਨ ਕੀ ਹੈ। ਸੋ ਗੁਰੂ ਸਾਹਿਬ ਹੁਣ ਕਹਿੰਦੇ ਹਨ, ਇਨ ਬਿਧ ਮਿਲੇ ਗੁਸਾਈ ਮੇਰੇ ਰਾਮ ਰਾਏ, ਕਿ ਭਰਾਵਾ ਆ ਮਾਲਕ ਦੇ ਮਿਲਣ ਦਾ ਤਰੀਕਾ ਹੈ, ਆ ਮਾਲਕ ਦੇ ਮਿਲਣ ਦਾ ਸਾਧਨ ਹੈ। ਨਾ ਤੈਨੂੰ ਸਰੋਵਰਾਂ ਵਿੱਚ ਜਾ ਕੇ ਇਸ਼ਨਾਨ ਕਰਨਾ ਪਵੇਗਾ, ਨਾ ਗ੍ਰੰਥਾਂ ਪੋਥੀਆਂ ਵੇਦਾਂ ਸ਼ਾਸਤਰਾਂ ਦੇ ਪਾਠ ਕਰਨੇ ਪੈਣਗੇ, ਨਾ ਦੀਵਾਨਾ ਔਰ ਸਤਸੰਗਾਂ ਵਿੱਚ ਜਾਣਾ ਪਵੇਗਾ, ਨਾ ਪੁੰਨ ਦਾਨ ਕਰਨਾ ਪਵੇਗਾ, ਨਾ ਜਪ ਤਪ ਕਰਨਾ ਪਵੇਗਾ, ਨਾ ਪੁੱਤਰਾਂ ਧੀਆਂ ਨੂੰ ਤਿਆਗ ਕੇ ਜੰਗਲਾਂ ਪਹਾੜਾਂ ਵਿੱਚ ਛੁਪਣਾ ਪਵੇਗਾ।
ਜੋ ਕੁਛ ਤੈਨੂੰ ਕਰਨਾ ਪਵੇਗਾ ਕੇਵਲ ਸ਼ਬਦ ਦੀ ਕਮਾਈ ਕਰਨੀ ਪਵੇਗੀ, ਨਾਮ ਦੀ ਕਮਾਈ ਕਰਨੀ ਪਵੇਗੀ। ਇਸੇ ਵਾਸਤੇ ਗੁਰੂ ਸਾਹਿਬ ਨੇ ਕਿਹਾ ਸੀ, ਨਾਮੇ ਤੁਲਨਾ ਪੁੱਜੀ ਸਭ ਡਿੱਠੀ ਠੋਕ ਵਜਾਏ। ਅਸੀਂ ਕੋਈ ਸੁਣੀਆਂ ਸੁਣਾਈਆਂ ਪੜ੍ਹੀਆਂ ਪੜ੍ਹਾਈਆਂ ਗੱਲਾਂ ਨਹੀਂ ਦੱਸਦੇ, ਠੋਕ ਵਜਾ ਕੇ ਗੁਰੂ ਨਾਨਕ ਸਾਹਿਬ ਕਹਿੰਦੇ ਮੈਂ ਜ਼ਾਤੀ ਤਜਰਬਾ ਸਮਝਾਉਂਦਾ ਹਾਂ, ਕੋਈ ਚੀਜ਼ ਕਦੇ ਨਾਮ ਭਗਤੀ ਦਾ ਮੁਕਾਬਲਾ ਨਹੀਂ ਕਰ ਸਕਦੀ। ਗੁਰੂ ਨਾਨਕ ਸਾਹਿਬ ਨੇ ਤਾਂ ਇੱਥੋਂ ਤੱਕ ਕਿਹਾ, ਬਿਨ ਨਾਮੇ ਹੋਰ ਪੂਜ ਨਾ ਹੋਈ ਪਰਮ ਭੁੱਲੀ ਲੋਕਾਈ। ਅੱਛੀ ਤਰ੍ਹਾਂ ਮਨ ਵਿੱਚ ਬਿਠਾ ਲਓ ਕਿ ਨਾਮ ਦੀ ਕਮਾਈ ਤੋਂ ਬਗੈਰ ਤਾਂ ਮਾਲਿਕ ਦੀ ਕੋਈ ਭਗਤੀ ਹੀ ਨਹੀਂ ਹੈ, ਕੋਈ ਪੂਜਾ ਹੀ ਨਹੀਂ ਹੈ। ਦੁਨੀਆ ਤੇ ਐਵੇਂ ਵਹਿਮਾਂ ਭਰਮਾਂ ਵਿੱਚ ਫਸ ਕੇ ਕੋਈ ਕਿਸੇ ਤਰਫ ਦੌੜਦੀ ਹੈ, ਕੋਈ ਕਿਸੇ ਤਰਫ ਦੌੜਦੀ ਹੈ। ਨਾਮ ਵਸਾਰ ਚੱਲੇ ਅਨਮਾਰਗ ਅੰਤਕਾਲ ਪਛਤਾਈ ਹੈ। ਨਾਮ ਦੀ ਕਮਾਈ ਕਰਨ ਦਾ ਤਰੀਕਾ ਛੱਡ ਕੇ ਜਿਹੜੇ ਵੀ ਕੋਈ ਰਸਤੇ ਤੇ ਚੱਲਣ ਦੀ ਕੋਸ਼ਿਸ਼ ਕਰੇਗਾ, ਉਹਨੂੰ ਮੌਤ ਦੇ ਵੇਲੇ ਪਛਤਾਉਣਾ ਪਵੇਗਾ। ਮੈਂ ਤਾਂ ਐਵੇਂ ਜ਼ਿੰਦਗੀ ਦੇ ਅੰਦਰ ਠੋਕਰਾਂ ਖਾ ਕੇ ਵਕਤ ਨੂੰ ਖਰਾਬ ਕਰ ਦਿੱਤਾ। ਕਿਉਂ ਪਛਤਾਉਣਾ ਪੈਂਦਾ ਹੈ? ਬਿਨ ਨਾਮੇ ਦਰ ਟੋਈ ਨਾਹੀ ਤਾਂ ਜਮ ਕਰੇ ਖਵਾਈ। ਉਸ ਨਾਮ ਦੀ ਕਮਾਈ ਤੋਂ ਬਗੈਰ ਕੋਈ ਵੀ ਕਦੇ ਮਾਲਕ ਦੇ ਘਰ ਨਹੀਂ ਪਹੁੰਚ ਸਕਦਾ। ਸੋ ਇਸ ਵਾਸਤੇ ਗੁਰੂ ਨਾਨਕ ਸਾਹਿਬ ਕਹਿੰਦੇ, ਅੱਛੀ ਤਰ੍ਹਾਂ ਹੁਣ ਭਰਾਵਾ ਸੋਚ ਲਾ, ਇਹ ਮਾਲਕ ਦੇ ਮਿਲਣ ਦਾ ਤਰੀਕਾ ਹੈ, ਇਹ ਮਾਲਕ ਦੇ ਮਿਲਣ ਦਾ ਸਾਧਨ ਹੈ। ਮੇਰੇ ਰਾਮ ਰਾਏ ਇਨ ਬਿਧ ਮਿਲੇ ਗੁਸਾਈ, ਸਹਜ ਭਇਆ ਪਰਮ ਖਿਲ ਮਹਿ ਨਾਥਾ, ਮਿਲ ਜੋਤੀ ਜੋਤ ਸਮਾਈ। ਗੁਰਮੁਖਾਂ ਕੋਲ ਆ ਕੇ ਨਾਮ ਦੀ ਕਮਾਈ ਕਰਨ ਦਾ ਕੀ ਫਾਇਦਾ ਹੁੰਦਾ ਹੈ? ਗੁਰੂ ਸਾਹਿਬ ਕਹਿੰਦੇ, ਸਹਿਜ ਪਿਆ ਪਰਮ ਖਿਲ ਮੇ ਲਾਠਾ। ਭਰਮ ਚੋਂ ਸਾਡਾ ਖਿਆਲ ਮਿੰਟਾਂ ਸਕਿੰਟਾਂ ਅੰਦਰੋਂ ਨਿਕਲ ਜਾਂਦਾ ਹੈ। ਕਿਹੜੇ ਭਰਮ ਵਿੱਚ ਫਸੇ ਹੋਏ ਸੀ? ਐਸ ਰਚਨਾ ਦੀਆਂ ਸ਼ਕਲਾਂ ਔਰ ਪਦਾਰਥਾਂ ਨੂੰ ਅਸਲ ਸਮਝੀ ਬੈਠੇ ਸੀ। ਇਹਨਾਂ ਨੂੰ ਆਪਣਾ ਬਣਾਉਣ ਵਾਸਤੇ ਭਟਕਦੇ ਫਿਰਦੇ ਸੀ, ਇਹਨਾਂ ਨੂੰ ਆਪਣਾ ਬਣਾਉਣ ਵਾਸਤੇ ਤੜਫਦੇ ਫਿਰਦੇ ਸੀ। ਇਹਨਾਂ ਦੇ ਮੋਹ ਵਿੱਚ ਫਸੇ ਹੋਏ ਸੀ, ਇਹਨਾਂ ਦੇ ਪਿਆਰ ਵਿੱਚ ਫਸੇ ਹੋਏ ਸੀ। ਸੋ ਗੁਰਮੁਖਾਂ ਕੋਲ ਆ ਕੇ ਸ਼ਬਦ ਦਾ ਨਾਮ ਦੀ ਕਮਾਈ ਕਰਨ ਦੇ ਨਾਲ ਇਸ ਭਰਮ ਚੋਂ ਸਾਡਾ ਹਮੇਸ਼ਾ ਵਾਸਤੇ ਖਿਆਲ ਨਿਕਲ ਗਿਆ। ਔਰ ਫਿਰ ਸ਼ਬਦ ਦੀ ਕਮਾਈ ਕੀਤੀ, ਸਾਨੂੰ ਸਹਿਜ ਅਵਸਥਾ ਪ੍ਰਾਪਤ ਹੋ ਗਈ ਕਿ ਅਸੀਂ ਮਨ ਔਰ ਮਾਇਆ ਦੇ ਦਾਇਰੇ ਤੋਂ ਪਾਰ ਚਲੇ ਗਏ। ਸਾਡੇ ਰੂਹ ਔਰ ਮਨ ਦੀ ਗੱਠ ਖੁੱਲ ਗਈ। ਹੁਣ ਸਾਡੀ ਕੀ ਅਵਸਥਾ ਹੈ? ਜੋਤੀ ਜੋਤ ਮਲਾਈ। ਸਾਡੀ ਜੋਤੀ ਜਾ ਕੇ ਜੋਤ ਵਿੱਚ ਰਲ ਗਈ। ਸੋ ਜੋਤੀ ਨੂੰ ਜੋਤ ਵਿੱਚ ਰਲਾਉਣ ਦਾ ਤਾਂ ਇਹੋ ਇੱਕ ਤਰੀਕਾ ਹੈ। ਇਹ ਨਹੀਂ ਕਿ ਸਾਡੇ ਪਿੱਛੋਂ ਮਰਨ ਤੋਂ ਬਾਅਦ ਕੋਈ ਭੋਗ ਪਵਾ ਦੇਵੇਗਾ, ਅਰਦਾਸ ਕਰ ਦੇਵੇਗਾ, ਉਸੇ ਦੇ ਨਾਲ ਸਾਡੀ ਜੋਤੀ ਜੋਤ ਵਿੱਚ ਰਲ ਜਾਵੇਗੀ। ਜਾਂ ਕੋਈ ਕੱਪੜੇ ਦੇ ਦੇਵੇਗਾ, ਰੁਪਇਆ ਪੈਸਾ ਦੇ ਦੇਵੇਗਾ, ਕੋਈ ਪੁੰਨ ਦਾਨ ਕਰ ਦੇਵੇਗਾ, ਉਹਦੇ ਨਾਲ ਜੋਤੀ ਜੋਤ ਵਿੱਚ ਰਲ ਜਾਵੇਗੀ। ਗੁਰੂ ਸਾਹਿਬ ਕਹਿੰਦੇ, ਭਰਾਵਾ ਜੋਤੀ ਤਾਂ ਤੇਰੀ ਜੋਤ ਵਿੱਚ ਉਸ ਵੇਲੇ ਹੀ ਰਲਣੀ ਹੈ ਜਦੋਂ ਤੂੰ ਖੁਦ ਸ਼ਬਦ ਔਰ ਨਾਮ ਦੀ ਕਮਾਈ ਕਰਕੇ ਮਨ ਔਰ ਮਾਇਆ ਦੇ ਦਾਇਰੇ ਤੋਂ ਪਾਰ ਜਾਵੇਗਾ। ਇਸ ਤੋਂ ਬਗੈਰ ਤੇਰੀ ਜੋਤੀ ਦਾ ਜੋਤ ਵਿੱਚ ਰਲਣਾ ਕਦੇ ਸਵਾਲ ਹੀ ਪੈਦਾ ਨਹੀਂ ਹੋ ਸਕਦਾ। ਸਹਜ ਭਇਆ ਪਰਮ ਖਿਨ ਮਹਿ ਨਾਥਾ, ਮਿਲ ਜੋਤੀ ਜੋਤ ਸਮਾਈ।